स्वागत है जी सारिया का मैक्स ओवरसीज के ऑनलाइन प्लेटफॉर्म के उत्ते। अज की क्लास के असी अग्री डिसअग्री ऐसे करांगे। आज का क्लास का ऐसे अगर तुसी बहुत ध्यान समझते हो तो अज तो बाद अग्री डिसअग्री या पार्शली अग्री वाले ऐसे करन दे विच कोई दिक्कत नहीं आएगी। सो कॉन्टेंट नालों ज़्यादा इंपॉर्टेंट तरीका हैगा, तो आप तरीका सीखना आ कि अगर सानू अग्री डिसअग्री का ऐसे आ जाता है या ये ऐसे आ जाता है टू वट एक्सटेंट डू यू अग्री और डिसअग्री, वो ऐसे नूं आपां हैंडल किदां करना है। सो बिना होर समा व्यर्थ कीत्यां चलो स्टार्ट करते हैं अज की क्लास। सो अपने कोले अज दा टॉपिक हैगा राजे, जेंडर डिस्क्रिमिनेशन हैज़ बीन कंप्लीटली एलिमिनेटेड। एलिमिनेट करन दा मतलब की हो गया, बिल्कुल कंप्लीटली की हो चुकी है, जेंडर डिस्क्रिमिनेशन खत्म हो चुकी है। सो अपना क्वेश्चन की कहना है, अपना क्वेश्चन कहना है जेंडर डिस्क्रिमिनेशन हैज़ बीन कंप्लीटली एलिमिनेटेड इन दिस मॉडर्न वर्ल्ड। तो अज का जिहड़ा जमाना हैगा, मॉडर्न वर्ल्ड हैगा, उहदे विच जेंडर डिस्क्रिमिनेशन पूरी तरह नाल खत्म हो चुकी है। ठीक है, सो ये की हैगी है, ये तुहाडे क्वेश्चन की एक स्टेटमेंट दिती है उन्होंने। तुहानूं पेपर दे विच मान लो क्वेश्चन आया कि जेंडर डिस्क्रिमिनेशन पूरी तरह खत्म हो गई है। सो पहला क्वेश्चन या तो तुहानूं आ सकदा डू यू अग्री और डिसअग्री, की तुसी इस गल नाल अग्री करदे हो या डिसअग्री करदे हो, या फिर अपन क्वेश्चन आ सकदा है टू वट एक्सटेंट डू यू अग्री और डिसअग्री, किस हद तक तुसी इस गल नाल सहमत हो। ठीक है, एहदे विच जिद्दां मैं क्या वो कहिंदे डू यू अग्री और डिसअग्री, तो मैं इहदा जवाब दूंगी यस दे विच या नो दे विच। एहदे विच क्वेश्चन आया टू वट एक्सटेंट, हुण देखो दोनों क्वेश्चन दे विच ही मान लो तुसी ऐसे लिखना स्टार्ट कीता ते तुहाडे कोले अग्री दे जेंडर डिस्क्रिमिनेशन खत्म हो गई है, अगरी दे मेरे को दो पॉइंट्स आए। ठीक है, जदों मैं सोचन बैठी तो मेरे को दो ही पॉइंट्स इस चीज़ के आ गए कि मैं इस गल नाल डिसअग्री करती हूँ। ठीक है, आप ऐसे लिखते हैं जनरली, आप बीपी वन के दो पॉइंट्स मैनशन करते हैं, बीपी टू के दो पॉइंट्स मैनशन करते हैं, प्रेजेंट करते हैं उन्होंने पॉइंट्स में, एक्सप्लेन करते हैं उन्होंने पॉइंट्स में, तो सपोर्ट करते हैं उन्होंने पॉइंट्स से। तो देखो कि मेरे को दो पॉइंट्स ही ऐसे आ, दो पॉइंट्स ही ऐसे आ, फिर तुसी आ वाला ऐसे किदा हैंडल करोगे। एदे विच तो मैं कहता कि हाँ इस चीज़ नाल मैं पार्शली अग्री हूँ कुछ हद तक, है ना, या इस गल नाल मैं कंप्लीटली अग्री हूँ, कंप्लीटली डिसअग्री हूँ। बट आ क्वेश्चन आप किदा हैंडल करना है जिदे विच तुसी की होया तुहाडे कोले पार्शियल अग्रीमेंट आ गया। ठीक है, ये क्वेश्चन नूं जिहड़ी हैगी आपां स्टेटमेंट जनरली बच्चे आपां ऑल्दो दे नाल जाने आ, है ना। जिदा मैं सेंटेंस बनाया, मैं क्या भी भावें कि कुछ केसिस दे विच जेंडर डिस्क्रिमिनेशन खत्म हो गई है पर मैनूं लगदा आ ये पूरी तरह खत्म नहीं हुई। ठीक है, देखो इन्होंने की वर्ड यूज़ किया हैगा कंप्लीटली एलिमिनेटड, पूरी तरह नाल खत्म हो गई है। जे मैं एक भी इदा का पॉइंट मिलता है जिदे मैं देखा भी हाँ इतने जेंडर डिस्क्रिमिनेशन हले भी हैगी है, तो मैं कंप्लीटली अग्री करन दी बजाए या कंप्लीटली डिसअग्री करन दी बजाए मैं की कीता पार्शियल अग्रीमेंट या डिसअग्रीमेंट दिता। होर तरीके ना समझाउणी हो, हुण जिद्दां देखो आपां जेंडर डिस्क्रिमिनेशन दी गल कीती, डिस्क्रिमिनेट करना की हो गया भेदभाव करना। तो तुहाडा सवाल की है कि जेंडर दे बेसिस ते मतलब कि तुसी लड़की हो या लड़के हो, इस बेसिस दे उत्ते जिहड़ा भेदभाव है उस सोसाइटी दे विच पूरे तरीके खत्म हो गया कि ये पूरे तरीके खत्म होया, नहीं खत्म होया, है ना। अगर आप देखिए अज के टाइम के भी जिहड़ी फीमेल एजुकेशन है वो बहुत वड्डी प्रॉब्लम हैगी है, बहुत सारिया कंट्रीज़ के जिथे फीमेल्स नूं पढ़न नहीं दिता जाता, राइट। या अगर आप गल करिए प्रॉपर्टी के, अगर आप पंजाब नूं ही देख लीए तो पंजाब के प्रॉपर्टी की है, चाहे लॉ ये कहता भी प्रॉपर्टी ईकुअली डिस्ट्रीब्यूट होनी चाहिए है गर्ल्स के बॉयज़ के, पर आप फैमिलीज की ऑब्जर्व करते हैं कि हमेशा प्रॉपर्टी की दिती जाती है बॉयज़ नूं दिती जाती है, तो इहदा मतलब की है कुड़ियां नाल डिस्क्रिमिनेशन हो रही है उस लैवल दे उत्ते, है ना। तो अपने कोले कंप्लीटली एलिमिनेट होई हैगी है ये चीज़ नाल आपां असहमत हाँ, पर आपां ये कह सकते हैं कि कुछ हद तक जिहड़ी डिस्क्रिमिनेशन सी वो अज दी सोसाइटी दे विच पास दी सोसाइटी दे कंपैरेटिवली खत्म हो गई है, है ना। कोई एग्जाम्पल लैके देखिए भी किहड़ा केस है जिथे अज दे टाइम दे विच जिहड़ियां गर्ल्स ते बॉयज़ नूं ईक्ुअल राइट्स मिल रहे हैं, जिदा आप कही राइट टू एजुकेशन, सरकार जेडे लॉज बनाई है वह बॉयज़ तो गर्ल्स दोनों है कि दोनों राइट टू एजुकेशन है, प्राइमरी एजुकेशन फ्री है, चाहे कोई लड़की है चाहे कोई लड़का, मतलब तो जेंडर के बेसिस से तो कोई डिस्क्रिमिनेशन नहीं किया जा रहा वैन इट कम्स टू एजुकेशन, राइट।
ਤਾਂ ਹੁਣ ਆਪਾਂ ਨੇ ਇਹਨਾਂ ਚੀਜ਼ਾਂ ਨੂੰ ਐਕਸਪਲੇਨ ਕਰਨਾ ਆ। ਮੈਂ ਐਗਜ਼ਾਮਿਨਰ ਨੂੰ ਇਹ ਦੱਸਣਾ ਆ ਕਿ ਮੈਂ ਕੁਛ ਹੱਦ ਤੱਕ ਇਸ ਗੱਲ ਨਾਲ ਸਹਿਮਤ ਹਾਂ ਜਾਂ ਮੈਂ ਪੂਰੀ ਤਰ੍ਹਾਂ ਇਸ ਗੱਲ ਨਾਲ ਸਹਿਮਤ ਹਾਂ ਜਾਂ ਮੈਂ ਪੂਰੀ ਤਰ੍ਹਾਂ ਇਸ ਗੱਲ ਨਾਲ ਅਸਹਿਮਤ ਹਾਂ। ਜਦੋਂ ਵੀ ਤੁਸੀਂ ਆਪਦਾ ਕੋਈ ਓਪੀਨੀਅਨ ਦੇਣਾ ਆ ਐਸੇ ਦੇ ਵਿੱਚ, ਇਹ ਗੱਲ ਖਾਸ ਧਿਆਨ ਰੱਖਣੀ ਆ ਰਾਜੇ, ਤੁਹਾਡੀ ਜਿਹੜੀ ਇੰਟਰੋਡਕਸ਼ਨ ਹੈ, ਇੰਟਰੋਡਕਸ਼ਨ ਨੂੰ ਪੜ੍ਹ ਕੇ ਤੁਹਾਡੇ ਐਗਜ਼ਾਮਿਨਰ ਨੂੰ ਇਹ ਕਲੀਅਰ ਹੋ ਜਾਵੇ ਪੂਰੀ ਤਰ੍ਹਾਂ ਨਾਲ ਕਿ ਤੁਹਾਡਾ ਐਸੇ ਕਿਹੜੇ ਪਾਸੇ ਜਾ ਰਿਹਾ ਆ, ਕੀ ਤੁਸੀਂ ਕੰਪਲੀਟਲੀ ਐਗਰੀ ਕਰ ਰਹੇ ਹੋ, ਕੀ ਤੁਸੀਂ ਕੰਪਲੀਟਲੀ ਡਿਸਐਗਰੀ ਕਰ ਰਹੇ ਹੋ। ਮਤਲਬ ਤੁਹਾਡੀ ਜਿਹੜੀ ਇੰਟਰੋ ਹੈ ਅਤੇ ਤੁਹਾਡਾ ਜਿਹੜਾ ਕੰਕਲੂਜਨ ਹੈ ਉਹ ਬਿਲਕੁਲ ਕਲੀਅਰ ਕੱਟ ਹੋਣੇ ਚਾਹੀਦੇ ਆ, ਤੁਹਾਡਾ ਓਪੀਨੀਅਨ ਸਾਫ਼ ਝਲਕੇ ਉਹਦੇ 'ਚੋਂ। ਜੇ ਤੁਸੀਂ ਤੁਸੀਂ ਸਿੰਪਲ ਇਹ ਕਿਹਾ ਹੈ ਨਾ, ਮੈਂ ਕਿਹਾ ਵੀ ਦ ਰੀਜ਼ਨ ਫੋਰ ਜੈਂਡਰ ਡਿਸਕ੍ਰਿਮੀਨੇਸ਼ਨ ਹੈਵ ਬੀਨ ਡਿਸਕਸਡ ਇਨ ਦ ਫੋਲੋਇੰਗ ਪੈਰਾਗ੍ਰਾਫਸ। ਹੁਣ ਐਗਜ਼ਾਮਿਨਰ ਨੇ ਕੀ ਪੜ੍ਹਿਆ ਕਿ ਰੀਜ਼ਨ ਦਿੱਤੇ ਆ, ਪਰ ਤੁਹਾਡਾ ਓਪੀਨੀਅਨ ਤਾਂ ਨਹੀਂ ਕਲੀਅਰ ਹੋਇਆ ਕਿ ਤੁਸੀਂ ਕੀ ਕਹਿ ਰਹੇ ਹੋ, ਕਿ ਤੁਹਾਡੇ ਹਿਸਾਬ ਨਾਲ ਖਤਮ ਹੋ ਗਈ ਆ, ਤੁਹਾਡੇ ਹਿਸਾਬ ਨਾਲ ਖਤਮ ਨਹੀਂ ਹੋਈ, ਤਾਂ ਉੱਥੇ ਤੁਹਾਡਾ ਅਨਕਲੀਅਰ ਹੋ ਗਿਆ। ਤਾਂ ਅਗਰ ਉਹ ਚੀਜ਼ ਆਪਣੀ ਅਨਕਲੀਅਰ ਹੋ ਗਈ ਤਾਂ ਐਗਜ਼ਾਮਿਨਰ ਨੇ ਕੀ ਕਰਨਾ, ਟਾਸਕ ਅਚੀਵਮੈਂਟ 'ਚੋਂ ਨੰਬਰ ਕੱਟ ਲਏ ਤੁਹਾਡੇ। ਕਿਉਂ? ਕਿਉਂਕਿ ਤੁਸੀਂ ਆਪਦਾ ਓਪੀਨੀਅਨ ਕਲੀਅਰ ਹੀ ਨਹੀਂ ਕਰ ਪਾਏ ਉਹਨੂੰ। ਸੋ ਆਪਾਂ ਸਭ ਤੋਂ ਪਹਿਲਾਂ ਕਿਹੜੀ ਗੱਲ ਦਾ ਧਿਆਨ ਰੱਖਣਾ ਹੈ ਕਿ ਆਪਾਂ ਇੰਟਰੋ ਦੇ ਵਿੱਚ ਕੰਕਲੂਜਨ ਦੇ ਵਿੱਚ ਆਪਣਾ ਓਪੀਨੀਅਨ ਪ੍ਰੋਪਰਲੀ ਕਲੀਅਰ ਕਰਕੇ ਚੱਲਣਾ ਹੈ ਕਿ ਹਾਂ ਖਤਮ ਹੋਈ ਹੈ ਨਹੀਂ ਹੋਈ। ਤਾਂ ਹੁਣ ਜਿੱਦਾਂ ਆਪਾਂ ਇਹਦੇ ਪੁਆਇੰਟਸ ਦੇਖੀਏ, ਦੇਖੋ ਆਪਣੇ ਕੋਲ ਤਿੰਨ ਤਰੀਕਿਆਂ ਨਾਲ ਤੁਸੀਂ ਇੱਦਾਂ ਦਾ ਕੁਐਸਚਨ ਹੈਂਡਲ ਕਰ ਸਕਦੇ ਹੋ। ਜਿੱਦਾਂ ਆਪਣੇ ਕੋਲ ਪਹਿਲਾਂ ਆ ਗਿਆ ਕੰਪਲੀਟਲੀ ਅਗਰੀ, ਮਤਲਬ ਮੈਂ ਪੂਰੀ ਤਰ੍ਹਾਂ ਨਾਲ ਸਹਿਮਤ ਹਾਂ, ਮੈਂ ਕਿਹਾ ਵੀ ਜੈਂਡਰ ਡਿਸਕ੍ਰਿਮੀਨੇਸ਼ਨ ਜੀ ਹੋ ਗਈ ਖਤਮ, ਸਾਡੇ ਦੇਸ਼ ਦੇ ਵਿੱਚ ਜਾਂ ਪੂਰੀ ਦੁਨੀਆ ਦੇ ਵਿੱਚ ਕੋਈ ਜੈਂਡਰ 'ਤੇ ਡਿਸਕ੍ਰਿਮੀਨੇਸ਼ਨ ਨਹੀਂ ਹੋ ਰਹੀ। ਤਾਂ ਮੈਂ BP1 ਦੇ ਵਿੱਚ ਵੀ ਮੈਂ ਇਹ ਦੱਸਣਾ ਹਾਓ ਮੈਨ ਐਂਡ ਵਿਮੈਨ ਆਰ ਟ੍ਰੀਟਡ ਈਕੁਅਲੀ, ਕਿਵੇਂ ਉਹ ਈਕੁਅਲੀ ਟ੍ਰੀਟ ਕੀਤੇ ਜਾਂਦੇ ਆ। BP2 'ਚ ਵੀ ਮੈਂ ਸੇਮ ਗੱਲ ਕਹੂੰਗੀ, ਠੀਕ ਹੈ। ਇਹ Method 1 ਹੋ ਗਿਆ, ਮਤਲਬ ਤੁਹਾਡੇ ਕੋਲ 4 ਪੁਆਇੰਟਸ ਹੈਗੇ ਆ, ਤਾਂ ਤੁਸੀਂ Method 1 ਨਾਲ ਜਾ ਸਕਦੇ ਹੋ। ਜਾਂ ਫਿਰ ਕੰਪਲੀਟਲੀ ਡਿਸਐਗਰੀ, ਮੈਂ ਕਿਹਾ ਵੀ ਨਹੀਂ ਜੀ ਬਿਲਕੁਲ ਖਤਮ ਨਹੀਂ ਹੋਈ ਜੈਂਡਰ ਡਿਸਕ੍ਰਿਮੀਨੇਸ਼ਨ, ਬੜਾ ਭੇਦਭਾਵ ਹੈ ਜੀ ਕੁੜੀਆਂ ਮੁੰਡਿਆਂ ਨਾਲ, ਠੀਕ ਹੈ। ਤਾਂ ਉਹ ਕੇਸ ਕੀ ਹੋ ਗਿਆ ਆਪਣੇ ਕੋਲ, ਕੰਪਲੀਟਲੀ ਡਿਸਐਗਰੀ ਦਾ ਕੇਸ। ਇਹਦੇ ਵਿੱਚ ਦੇਖੋ ਕਿ ਆਪਾਂ ਇੱਥੇ ਕਿਹਾ ਕਿ ਕਿੱਦਾਂ ਮੈਨ ਅਤੇ ਵਿਮੈਨ ਅਨਇਕੁਅਲੀ ਟ੍ਰੀਟ ਕੀਤੇ ਜਾਂਦੇ ਆ, BP1 'ਚ ਵੀ BP2 'ਚ ਵੀ। ਤੀਸਰਾ ਕੇਸ ਸਿਨੈਰੀਓ ਆ ਗਿਆ ਜਿੱਥੇ ਤੁਸੀਂ ਪਾਰਸ਼ਲੀ ਅਗਰੀ ਕਰ ਰਹੇ ਹੋ, ਮਤਲਬ ਕੁਛ ਕੁ ਪੁਆਇੰਟ ਤੁਹਾਡੇ ਕੋਲ ਇੱਦਾਂ ਦੇ ਆ ਜਿੱਥੇ ਮੈਂ ਕਿਹਾ ਵੀ ਹਾਂਜੀ ਡਿਸਕ੍ਰਿਮੀਨੇਸ਼ਨ ਹੈਗੀ ਆ, ਕੁਛ ਕੁ ਪੁਆਇੰਟ ਮੇਰੇ ਕੋਲ ਇੱਦਾਂ ਦੇ ਆ ਜਿੱਥੇ ਮੈਂ ਕਿਹਾ ਵੀ ਨਹੀਂ ਨਹੀਂ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਹੈਗੀ, ਠੀਕ ਹੈ। ਤਾਂ ਉਸ ਕੇਸ ਦੇ ਵਿੱਚ ਆਪਾਂ ਕਿੱਦਾਂ ਲਿਖ ਸਕਦੇ ਹਾਂ, BP1 'ਚ ਮੈਂ ਕਿਹਾ ਵੀ ਕਿੱਦਾਂ ਅਨਇਕੁਅਲੀ ਹੈ, BP2 ਦੇ ਵਿੱਚ ਮੈਂ ਕੀ ਕਿਹਾ ਕਿ ਕਿੱਦਾਂ ਈਕੁਅਲੀ ਟ੍ਰੀਟ ਕੀਤੇ ਜਾਂਦੇ ਆ। ਉਸੇ ਤਰ੍ਹਾਂ BP1 ਦੇ ਵਿੱਚ ਪਹਿਲਾਂ ਮੈਂ ਲਿਖਤਾ ਵੀ ਅਨਇਕੁਅਲੀ ਹੈ, ਸੈਕਿੰਡ ਦੇ ਵਿੱਚ ਮੈਂ ਕਹਿਤਾ ਵੀ ਈਕੁਅਲੀ ਟ੍ਰੀਟ ਕੀਤੇ ਜਾਂਦੇ ਆ। ਤਾਂ ਬੇਸਿਕਲੀ ਮੈਂ ਕੀ ਕੀਤਾ, ਇੱਕ ਪੈਰਾ ਅਗੇਂਸਟ ਹੋ ਗਿਆ, ਇੱਕ ਪੈਰਾ ਉਹਦੇ ਫੇਵਰ 'ਚ ਹੋ ਗਿਆ, ਠੀਕ ਆ। ਹੁਣ ਦੇਖੋ ਸਭ ਤੋਂ ਪਹਿਲਾਂ ਐਸੇ ਲਿਖਣ ਤੋਂ ਪਹਿਲਾਂ ਆਪਾਂ ਇੱਕ ਚੀਜ਼ ਕਰਨੀ ਹੁੰਦੀ ਹੈ, ਤੁਹਾਡਾ ਐਸੇ ਪਲਾਨ। ਪਲੈਨਿੰਗ ਤੋਂ ਕੀ ਮਤਲਬ ਹੈ, ਤੁਸੀਂ ਪਹਿਲਾਂ ਸੋਚ ਕੇ ਚੱਲੋ ਵੀ ਜੇ ਮੈਂ ਐਸੇ ਦੇ ਵਿੱਚ 2 ਪੈਰਾਗ੍ਰਾਫਸ ਲਿਖ ਰਹੀ ਹੂੰ, ਮੈਂ ਕਿਹੜੇ ਪੁਆਇੰਟ ਲਿਖੂੰਗੀ, ਉਹ ਪੁਆਇੰਟ ਨੂੰ ਮੈਂ ਕਿਵੇਂ ਐਕਸਪਲੇਨ ਕਰੂੰਗੀ, ਕੀ ਮੈਂ ਉਹਦੀ ਐਗਜ਼ਾਮਪਲ ਦਊਂਗੀ। ਕਿਉਂਕਿ ਅਗਰ ਤੁਸੀਂ ਇਨੀਸ਼ੀਅਲ ਪਲੈਨਿੰਗ ਨਹੀਂ ਨਾ ਕਰੋਗੇ, ਤੁਸੀਂ ਹਮੇਸ਼ਾ ਆਊਟ ਆਫ ਦਾ ਟੋਪਿਕ ਜਾਓਗੇ ਐਸੇ ਦੇ ਵਿੱਚ। ਤਾਂ ਆਪਾਂ ਥੋੜ੍ਹਾ ਜਿਹਾ ਇਨੀਸ਼ੀਅਲੀ ਆਈਡੀਆ ਲੈ ਕੇ ਚੱਲਣਾ ਹੈ ਦੈਟ ਵਟ ਆਈ ਐਮ ਗੋਇੰਗ ਟੂ ਰਾਈਟ ਇਨ ਮਾਈ ਐਸੇ, ਰਾਈਟ। ਤਾਂ ਹੁਣ ਜਿਵੇਂ ਆਪਣੇ ਕੋਲ ਕੁਐਸਚਨ ਆ ਗਿਆ, ਉਹ ਕਹਿੰਦੇ ਪਹਿਲਾਂ ਆਪਾਂ ਤਰੀਕਾ ਇਹੀ ਕਿਹਾ ਸੀ ਕੰਪਲੀਟ ਅਗਰੀਮੈਂਟ ਵਾਲਾ, ਹੈ ਨਾ। ਦੇਖੋ ਜਿੱਦਾਂ ਮੈਂ ਤੁਹਾਨੂੰ Method 1 ਕਿਹਾ ਆ ਕਿ ਕੰਪਲੀਟਲੀ ਅਗਰੀ ਕਰਾਂਗੇ, ਤਾਂ ਆਪਾਂ ਕੀ ਕੀਤੇ, 4 ਪੁਆਇੰਟ ਬਣਾਏ ਕੰਪਲੀਟ ਅਗਰੀਮੈਂਟ ਦੇ। ਤਾਂ ਜਿਹੜਾ ਬੰਦਾ ਕੰਪਲੀਟਲੀ ਅਗਰੀ ਕਰੂਗਾ ਉਹ ਕੀ ਕਰੂਗਾ, ਆਹ 4 ਪੁਆਇੰਟਸ ਨੂੰ ਐਕਸਪਲੇਨ ਕਰੂਗਾ। ਕੀ ਕਹਿੰਦੇ ਆਪਣੇ ਪੁਆਇੰਟਸ, ਪਹਿਲਾ ਪੁਆਇੰਟ ਹੈਗਾ ਜੀ ਇਕੁਅਲ ਰਾਈਟਸ। ਤਾਂ ਮਤਲਬ ਕੀ ਹੈਗਾ, ਮੇਲਸ ਕੋਲ ਅਤੇ ਫੀਮੇਲਸ ਕੋਲ ਸੋਸਾਇਟੀ ਦੇ ਵਿੱਚ ਇਕੁਅਲ ਰਾਈਟਸ ਹੈਗੇ ਆ, ਉਹਨਾਂ 'ਚ ਕੋਈ ਡਿਸਕ੍ਰਿਮੀਨੇਸ਼ਨ ਨਹੀਂ। ਜਿੱਦਾਂ ਆਪਾਂ ਕਹਿ ਦਈਏ ਲਾਅ ਦੀ ਗੱਲ, ਜੇ ਤੁਸੀਂ ਕਤਲ ਕੀਤਾ, ਵੈਦਰ ਯੂ ਆਰ ਮੇਲ ਔਰ ਫੀਮੇਲ, ਤੁਹਾਨੂੰ ਸੇਮ ਸਜ਼ਾ ਮਿਲਣੀ ਹੈ, ਇਕੁਅਲ, ਠੀਕ ਹੈ। ਚਲੋ ਹੁਣ ਜਿਵੇਂ ਆਪਾਂ ਕਿਹਾ ਸੇਮ ਰਾਈਟ ਟੂ ਬੋਥ ਜੈਂਡਰਸ, ਬਲਕਿ ਦਿੱਤੀ ਆਪਾਂ ਰਾਈਟ ਟੂ ਐਜੂਕੇਸ਼ਨ ਦੀ, ਕਿ ਕੁੜੀਆਂ ਨੂੰ ਅਤੇ ਮੁੰਡਿਆਂ ਨੂੰ ਰਾਈਟ ਟੂ ਐਜੂਕੇਸ਼ਨ ਹੈਗਾ, ਅਤੇ ਇਹ ਰਾਈਟ ਉਹਨਾਂ ਤੋਂ ਕੋਈ ਵੀ ਖੋ ਨਹੀਂ ਸਕਦਾ, ਜੈਂਡਰ ਦੇ ਬੇਸਿਸ 'ਤੇ ਕੋਈ ਡਿਸਕ੍ਰਿਮੀਨੇਸ਼ਨ ਨਹੀਂ, ਠੀਕ ਹੈ। ਨੈਕਸਟ ਦੇਖੋ ਜੋਬ ਓਪਰਚੁਨਿਟੀਜ਼, ਹੈ ਨਾ। ਮੰਨ ਲਓ ਵੀ ਤੁਸੀਂ ਜਿਹੜਾ ਹੈਗਾ ਕਿਸੇ ਮਲਟੀਨੈਸ਼ਨਲ ਕੰਪਨੀ ਐਪਲ 'ਚ ਜੋਬ ਲੈਣ ਚੱਲ ਗਏ, ਹੁਣ ਉੱਥੇ ਤੁਹਾਡਾ ਜਿਹੜਾ ਹੈਗਾ ਪੋਟੈਂਸ਼ੀਅਲ ਦੇਖਣਗੇ, ਤੁਹਾਡੇ 'ਚ ਕਿੰਨੀ ਕਾਬਲੀਅਤ ਹੈ, ਤੁਹਾਡੇ ਕੋਲ ਕਿੰਨਾ ਐਕਸਪੀਰੀਅੰਸ ਹੈ, ਤੁਸੀਂ ਕਿਸ ਤਰ੍ਹਾਂ ਉਹ ਜੋਬ ਕਰ ਸਕਦੇ ਹੋ, ਹੈ ਨਾ। ਕਿੱਦਾਂ ਉਹਦੇ ਨਾਲ ਜਿਹੜਾ ਹੈਗਾ ਆਪਾਂ ਕਹੀਏ ਕਿ ਉਹ ਜੋਬ ਦੀਆਂ ਰਿਕੁਆਇਰਮੈਂਟਸ ਫਿਲਫੁੱਲ ਕਰਦੇ ਹੋ, ਨਾ ਕਿ ਇਹ ਦੇਖਿਆ ਜਾਂਦਾ ਵੀ ਤੁਸੀਂ ਗਰਲ ਹੋ ਜਾਂ ਬੋਏ ਹੋ। ਤਾਂ ਆਪਾਂ ਕੀ ਕਿਹਾ, ਜੋਬ ਪ੍ਰੋਵਾਈਡਰਸ ਕੀ ਕਰਦੇ ਆ, ਪ੍ਰਾਇਓਰੀਟਾਈਜ਼ ਕਰਦੇ ਆ ਕੈਪੇਬਿਲਿਟੀ। ਕਿਸੇ ਵੀ ਬੰਦੇ ਦੀ ਕੈਪੇਬਿਲਿਟੀ ਕੀ ਹੋ ਗਈ, ਕਾਬਲੀਅਤ। ਕਿਸੇ ਵੀ ਬੰਦੇ ਦੀ ਕਾਬਲੀਅਤ ਨੂੰ ਪ੍ਰਾਇਓਰੀਟਾਈਜ਼ ਕਰਦੇ ਆ ਕਾਹਦੇ ਉੱਪਰ, ਜੈਂਡਰ ਦੇ ਉੱਪਰ, ਠੀਕ ਹੈ। ਜਿੱਦਾਂ ਕੋਈ ਐਗਜ਼ਾਮਪਲ ਦੇ ਦਿੱਤੀ ਮਲਟੀਨੈਸ਼ਨਲ ਕੰਪਨੀਜ਼ ਲਾਈਕ ਗੂਗਲ। ਤਾਂ ਹੁਣ ਦੇਖੋ ਮੇਰਾ ਪੁਆਇੰਟ ਕੀ ਹੋਊਗਾ, ਇਕੁਅਲ ਜੋਬ ਓਪਰਚੁਨਿਟੀਜ਼ ਆਰ ਗਿਵਨ ਟੂ ਬੋਥ ਜੈਂਡਰਸ
फिर उन्होंने मैं एक्सप्लेन किया, मैं क्या व्हेनेवर पीपल सीक फॉर जॉब इन मल्टीनेशनल कंपनीज दे गेट जॉब ऑन द बेसिस ऑफ देयर कंपैटिबिलिटी देयर केपेबिलिटी नॉट ऑन द बेसिस ऑफ देयर जेंडर. फॉर एग्जाम्पल गूगल ऑलवेज हायर हाईली एजुकेटेड वेल ट्रेनड इंडिविजुअल्स रिगार्डलैस ऑफ देयर जेंडर. ठीक है जी, तो आ मेरे को प्रेजेंट हो गया मेरा आइडिया, आ मेरा आइडिया एक्सटेंड हो गया, आ मेरे आइडिए का सपोर्ट आ गया. ठीक है, नैक्सट पॉइंट देखो हैल्थ केयर फैसिलिटीज़. हम सूँ पता है तुम्हें कोई भी हैल्थ केयर की प्रॉब्लम हुई है, तुम्हें मान लो भी आप कह दिए बुखार चढ़िया तो तुम डॉक्टर को गए हो, है ना, डॉक्टर सारे इक्वली ट्रीट करूंगा वैदर यूर गर्ल और बॉय, थोड़ी की एज है, थोड़ा की जेंडर है, तुम कितों बिलोंग करते हो, तो उत्थे की है कोई डिस्क्रिमिनेशन नहीं हो रही. तो सरकार ने भी जिहड़ी हैल्थ केयर फैसिलिटीज दित्तिया, मान लो कि सरकार 80+ ईयर्स के लोगों को जिहड़ा हैगा फ्री एजुकेशन सॉरी फ्री हैल्थ केयर फैसिलिटीज प्रोवाइड कर रही है, तो जेंडर नहीं देख रही, वो सिंपल की देख रही है तुहाडी एज देख रही है. उस तरह नैक्सट की आ गया अवेयरनैस. ये मैं ये कहना चाह रही हूँ कि अज के टाइम के विमेन इक्वल राइट रख दिया मैन दे, क्योंकि विमेन बहुत ज़्यादा अवेयर ने अपने राइट्स नू लेके, उन्होंने कुछ भी गलत होंदा या दे सीक एन अटेंशन फ्रॉम द लॉ. सेम विद द मैन, अगर उन्होंने कुछ गलत होंदा तो वह की करते लॉ को जाते हैं. अवेयरनेस हैगी सोसाइटी के, इतने जेंडर का कोई लेना देना नहीं है, हर कोई इक्वल हैगा. ठीक है, तो आ हो गया अपने को फर्स्ट टाइप जिहड़ा आपां कहा सी कि मैं की लिखूंगी कि कंप्लीटली अग्री कर गई कि हाँ जी दुनिया के जिहड़ी हैगी इक्वैलिटी होगी, जेंडर दे विच कोई सैक्सिजम नहीं हैगा. ठीक है, नैक्सट अपने को आ गया कंप्लीटली डिसअग्रीमेंट. हुण तुसीं डिसअग्रीमेंट दे पॉइंट सोचे, तुसीं कहा जी सेफ्टी, है ना, सानू भी पता है अज की सोसाइटी दे विच विमेन की सेफ्टी एक बहुत वड्डा कंसर्न है किसी भी सरकार वास्ते. तो उत्थे की हैगा कुछ इदा के माइंड सैट के लोग है जेडे जिन्होंने लगता है कि विमेन इक्वल नहीं है मैन दे, ते अगर विमेन उन्होंने कंपीट करन की कोशिश करन तो वह की हैगा किसी भी हद तक चले जाते हैं, जिदे करके विमेन की सेफ्टी नू बहुत ज़्यादा खतरा आया ईवन इन दिस मॉडर्न सोसाइटी. तो यह एक तरीका ही है देखा जाए तो डिस्क्रिमिनेट करन दा, है ना, देयर आर मैन आउट देयर हू थिंक दैट दे आर बैटर दैन विमेन. तो वह की कहेंदे द सेफ्टी ऑफ विमेन इन सोसाइटी हैज़ बिकम अ मेजर कंसर्न ड्यू टू नैरो माइंडड परसपैक्टिव. तो यह नैरो माइंडड परसपैक्टिव कहने का नजरी तरीका बचे यही है कि वह लोग विमेन इक्वल नहीं समझते, मतलब डिस्क्रिमिनेट करते. ठीक है, जिदा प्रॉब्लम्स की अगर आप गल करिए डॉरी सिस्टम है, मैरिटल रेप हैगा, तो वह सारिया विमेन ही होंगे ने, क्यों, क्योंकि उन्होंने सोसायटी इक्वली ट्रीट नहीं किया जाता. नैक्सट देखा जाए अगर आप वर्कप्लेस डिस्क्रिमिनेशन, तो आप चीज़ भी ऑबजर्व की है स्पेशली लेबर जॉब्स की अगर आप गल करिए, एक विमेन लेबर कर रही है, एक मैन लेबर कर रहा है, तो उत्थे की है उन्होंने वेज के डिफरेंस हैगा, भावें कि वह सेम आर्स काम कर सेम तरह का काम करन, उसका कारण की है कि वह विमेन है. ठीक है, तो यह भी एक वड्डी प्रॉब्लम हैगी है. तो आप ये भी कह सकते हैं कि विमेन आर पेड लैस फॉर लेबर वर्क दैन मैन, तो यह की होगी एक एग्जाम्पल होगी जिथे की हो रहा विमेन नाल डिस्क्रिमिनेट हो रहा है. नैक्सट की आ गया जेंडर स्पैसिफिक जॉब्स. तो हम देखा जाए तो यह भी एक तरीका ही है एक्सपलॉयट कर विमेन, है ना, कि हाँ जी रिसेप्शनिस्ट की जॉब है जी, सानू सोहनी कुड़ी चाहिए आ, ये अपने सोसाइटी के कॉमन जिहड़ा हैगा आप कह दीए कि एक तरीके का मतलब ट्रेंड बनया होया, है ना, तुसी कोई कार की मशहूरी करनी है तो विमेन आर ऑलवेज देयर, जबकि वो ड्राइव ही नहीं कर रही कार, है ना, बाहर खड़ी है. सो दैट मीनस वो की कर रहे हैं ऑब्जेक्टिफिकेशन कर रहे हैं विमेन द जस्ट टू सैल देयर प्रोडक्ट्स. तो यदा मतलब यह है कि ऑब्जेक्टिफिकेशन क्यों रहा, क्योंकि उन्होंने लगता है विमेन आर ऑफ इनफीरियर स्पीशीज दैन मैन, राइट. तो ये चीज़ हो सकती हैगी. नैक्सट आ गया पेरेंटल प्रॉपर्टी, यदि आप पहले ही एग्जाम्पल कर चुके हैं कि भावें कि लॉ कहता है कि सारे इक्वल प्रॉपर्टी डिस्ट्रीब्यूट होनी चाहिए है सारे बच्चों के, पर इदा होंदा नहीं है, कारण माइंड सैट, है ना, कि फैमिली का माइंड सैट ही इदा का. जे अगर आप गर्ल्स की गल करिए बचपन तो ही माइंड बिठा दिता जाता कि प्रॉपर्टी तो ब्रदर की है जी, तो मतलब एक्सैप्ट कर लेंगे उस चीज़ को, है ना. तो ये चीज़ हैगी है जिदा एग्रीकल्चर लैंड हैगी हमेशा मुंडियां नूं दित्ती जांदी है, तो ये अपनी एग्जाम्पल होगी डिस्क्रिमिनेशन की, है ना. आप इतने रिसेप्शनिस्ट की जॉब गल की सी, डिफेंस के अगर आप देखिए तो विमेन की जिहड़ा नंबर है मेल के कंपैरेटिव बहुत घट है, क्यों, क्योंकि उन्होंने प्रायोरिटी घट दी जाती है. तो ये सारे की हो गए, ये अपने को कंप्लीटली डिसअग्रीमेंट चल गया.
ਜਿਹੜਾ ਬੱਚਾ ਡਿਸਐਗਰੀਮੈਂਟ ਲਿਖੂਗਾ ਕਿ ਹਾਂ ਮੈਨੂੰ ਲੱਗਦਾ ਵੀ ਜੈਂਡਰ ਡਿਸਕ੍ਰਿਮੀਨੇਸ਼ਨ ਹੋ ਰਹੀ ਆ ਸੋਸਾਇਟੀ ਦੇ ਵਿੱਚ, ਹੈ ਨਾ, ਤਾਂ ਉਹ ਕੀ ਕਰੂਗਾ, ਉਹ ਚਾਰੇ ਪੁਆਇੰਟਸ ਲਿਖ ਕੇ ਆਊਗਾ। ਤਾਂ ਇਹ ਕਿਹੜੇ ਹੋ ਗਏ ਰਾਜੇ ਆਪਣੇ ਕੋਲ? ਵਨ ਸਾਈਡਡ ਵਿਊ। ਵਨ ਸਾਈਡਡ ਮਤਲਬ ਜਾਂ ਤਾਂ ਮੈਂ ਕੰਪਲੀਟਲੀ ਐਗਰੀ ਕੀਤੀ ਹੂੰ ਜਾਂ ਮੈਂ ਕੀ ਕੀਤੀ ਹੂੰ, ਕੰਪਲੀਟਲੀ ਡਿਸਐਗਰੀ ਕੀਤੀ ਹੂੰ। ਨੈਕਸਟ ਆਪਣੇ ਕੋਲ ਪਰਸਪੈਕਟਿਵ ਆ ਜਾਂਦਾ ਹੈਗਾ ਜਦੋਂ ਆਪਾਂ ਗੱਲ ਕਰੀਏ ਪਾਰਸ਼ੀਅਲ ਦੀ, ਹੈ ਨਾ। ਤੁਸੀਂ ਪਾਰਸ਼ਲੀ ਐਗਰੀ ਵੀ ਕਰ ਸਕਦੇ ਹੋ, ਪਾਰਸ਼ਲੀ ਡਿਸਐਗਰੀ ਵੀ ਕਰ ਸਕਦੇ ਹੋ, ਸੇਮ ਹੀ ਮਤਲਬ ਹੈ, ਹੈ ਨਾ। ਉਹ ਕਹਿੰਦੇ ਵੀ ਜੈਂਡਰ ਡਿਸਕ੍ਰਿਮੀਨੇਸ਼ਨ ਜਿਹੜੀ ਹੈਗੀ ਆ ਉਹ ਸੁਸਾਇਟੀ 'ਚੋਂ ਖਤਮ ਹੋ ਗਈ, ਅਤੇ ਮੈਂ ਕਿਹਾ ਵੀ ਮੈਂ ਪਾਰਸ਼ਲੀ ਐਗਰੀ ਹੂੰ, ਤਾਂ ਇਹਦਾ ਮਤਲਬ ਪਾਰਸ਼ਲੀ ਡਿਸਐਗਰੀ ਕਰ ਗਈ। ਜਾਂ ਮੈਂ ਕਹਿਤਾ ਵੀ ਮੈਂ ਪਾਰਸ਼ਲੀ ਡਿਸਐਗਰੀ ਕਰ ਰਹੀ ਹੂੰ, ਦੈਟ ਮੀਨਸ ਮੈਂ ਪਾਰਸ਼ਲੀ ਐਗਰੀ ਕਰ ਗਈ। ਤਾਂ ਇਹ ਕਿਸੇ ਵੀ ਕੰਟੈਕਸਟ 'ਚ ਲਿਖ ਸਕਦੇ ਹੋ ਬੱਚੇ ਇੰਟਰਵਿਊ ਦੇ ਵਿੱਚ, ਹੈ ਨਾ। ਤਾਂ ਜਿੱਦਾਂ ਉਹਨਾਂ ਨੇ ਕਿਹਾ ਕਿ ਜੈਂਡਰ ਡਿਸਕ੍ਰਿਮੀਨੇਸ਼ਨ ਹੈਜ਼ ਬੀਨ ਐਲੀਮੀਨੇਟਡ ਫਰੋਮ ਦਾ ਸੁਸਾਇਟੀ, ਡੂ ਯੂ ਐਗਰੀ ਔਰ ਡਿਸਐਗਰੀ? ਤਾਂ ਮੈਂ ਕਿਹਾ ਵੀ ਆਈ ਡਿਸਐਗਰੀ ਵਿਦ ਦ ਗਿਵਨ ਸਟੇਟਮੈਂਟ, ਔਰ ਆਈ ਪਾਰਸ਼ਲੀ ਐਗਰੀ ਵਿਦ ਦ ਗਿਵਨ ਸਟੇਟਮੈਂਟ। ਤਾਂ ਪਾਰਸ਼ਲੀ ਐਗਰੀ ਕੀ ਹੋ ਗਿਆ? ਤਾਂ ਮਤਲਬ ਮੈਂ ਕੁਛ ਹੱਦ ਤੱਕ ਪੁਆਇੰਟਸ ਲਿਖੂੰਗੀ ਐਗਰੀਮੈਂਟ ਦੇ, ਬਾਕੀ ਪੁਆਇੰਟ ਮੈਂ ਕਾਹਦੇ ਲਿਖੂੰਗੀ? ਡਿਸਐਗਰੀਮੈਂਟ ਦੇ। ਤਾਂ ਹੁਣ ਦੇਖੋ ਆਪਣੇ ਕੋਲ ਕਿੱਦਾਂ ਇਹਨੂੰ ਆਪਾਂ ਐਕਸਪਲੇਨ ਕਰ ਸਕਦੇ ਹਾਂ। ਫੋਰ ਅਗੇਂਸਟ, ਫੋਰ ਦਾ ਮਤਲਬ ਹੈਗਾ ਰਾਜੇ ਮੈਂ ਇਹ ਕਹਿਣਾ ਚਾਹ ਰਹੀ ਹੂੰ ਵੀ ਜੈਂਡਰ ਡਿਸਕ੍ਰਿਮੀਨੇਸ਼ਨ ਖਤਮ ਹੋ ਗਈ ਆ ਮਾਡਰਨ ਸੁਸਾਇਟੀ ਦੇ ਵਿੱਚ। ਤਾਂ ਆਪਾਂ ਇਕੁਅਲ ਰਾਈਟਸ ਦੀ ਗੱਲ ਕੀਤੀ ਸੀ, ਐਗਜ਼ਾਮਪਲ ਕੀਤਾ ਸੀ ਰਾਈਟ ਟੂ ਐਜੂਕੇਸ਼ਨ, ਤਾਂ ਮੈਂ ਇੱਕ ਪਹਿਲੇ ਵਾਲੇ ਤੋਂ ਚੱਕ ਲਿਆ। ਸੈਕਿੰਡ, ਜੋਬ ਓਪਰਚੁਨਿਟੀਜ਼, ਤਾਂ ਉਹਦਾ ਕੀ ਮੈਂ ਕਰ ਲਿਆ, ਮੈਂ ਕਿਹਾ ਵੀ ਸਾਰਿਆਂ ਨੂੰ ਜੋਬ ਓਪਰਚੁਨਿਟੀਜ਼ ਇਕੁਅਲ ਮਿਲਦੀਆਂ ਨੇ। ਤਾਂ ਆਪਾਂ ਅਗੇਂਸਟ ਦੇ ਵਿੱਚ ਕੀ ਚੱਲ ਗਏ? ਸੇਫਟੀ, ਵਰਕ ਪਲੇਸ ਡਿਸਕ੍ਰਿਮੀਨੇਸ਼ਨ। ਤਾਂ ਤੁਸੀਂ ਕੀ ਕੀਤਾ, ਦੋ ਪੁਆਇੰਟਸ ਫੋਰ ਦੇ ਚੱਕੇ, ਦੋ ਪੁਆਇੰਟਸ ਅਗੇਂਸਟ ਦੇ ਚੱਕੇ। ਬੀਪੀ 1 ਦੇ ਵਿੱਚ ਆਪਾਂ ਫੋਰ ਦੇ ਪੁਆਇੰਟ ਲਿਖਤੇ, ਬੀਪੀ 2 ਦੇ ਵਿੱਚ ਆਪਾਂ ਅਗੇਂਸਟ ਪੁਆਇੰਟ ਲਿਖਤੇ। ਹੁਣ ਇੱਥੇ ਧਿਆਨ ਦੇਣ ਵਾਲੀ ਇਹ ਗੱਲ ਹੈ, ਕੁਛ ਬੱਚੇ ਕੀ ਕਰਦੇ ਆ, ਬੀਪੀ 1 ਸਟਾਰਟ ਕੀਤਾ, ਇੱਕ ਪੁਆਇੰਟ ਲਿਖਤਾ ਵੀ ਜੈਂਡਰ ਡਿਸਕ੍ਰਿਮੀਨੇਸ਼ਨ ਖਤਮ ਹੋ ਗਈ ਜੀ, ਠੀਕ ਹੈ। ਸੈਕਿੰਡ ਪੁਆਇੰਟ ਦੇ ਵਿੱਚ ਉਹੀ ਐਕਸਪਲੇਨ ਕਰ ਰਿਹਾ ਵੀ ਨਹੀਂ ਜੀ ਮੈਨੂੰ ਨਹੀਂ ਲੱਗਦਾ ਖਤਮ ਹੋਈ ਹੈ। ਤਾਂ ਇੱਕ ਪੈਰੇ ਦੇ ਵਿੱਚ ਤੁਸੀਂ ਦੋ ਪੁਆਇੰਟ ਲਿਖਤੇ, ਜਿਹੜਾ ਇੱਕ ਫੋਰ ਦੇ ਵਿੱਚ ਹੋ ਗਿਆ, ਇੱਕ ਕੀ ਹੋ ਗਿਆ ਤੁਹਾਡਾ ਅਗੇਂਸਟ ਹੋ ਗਿਆ। ਇਹ ਚੀਜ਼ ਸਹੀ ਨਹੀਂ ਹੈਗੀ ਰਾਜੇ, ਕਿਉਂਕਿ ਆਪਾਂ ਨੂੰ ਬੈਨ ਡਿਸਕ੍ਰਿਪਟਰ 'ਚ ਉਹਨਾਂ ਮੈਂਸ਼ਨ ਕੀਤਾ ਆ ਦ ਸੈਂਟਰਲ ਆਈਡੀਆ ਆਫ ਈਚ ਪੈਰਾਗ੍ਰਾਫ ਸ਼ੁੱਡ ਬੀ 1। ਸਾਡੇ ਕੋਲ ਹਰ ਪੈਰਾਗ੍ਰਾਫ ਦਾ ਸੈਂਟਰਲ ਆਈਡੀਆ ਕੀ ਹੋਣਾ ਚਾਹੀਦਾ? ਇੱਕ ਹੋਣਾ ਚਾਹੀਦਾ। ਜੇ ਤੁਸੀਂ ਜੈਂਡਰ ਡਿਸਕ੍ਰਿਮੀਨੇਸ਼ਨ ਦੇ ਹੱਕ 'ਚ ਲਿਖ ਰਹੇ ਹੋ ਤਾਂ ਆਪਾਂ ਪੈਰੇ ਦੇ ਵਿੱਚ ਦੋਨੋਂ ਪੁਆਇੰਟ ਹੱਕ ਦੇ ਵਿੱਚ ਦੇਵਾਂਗੇ। ਜੇ ਆਪਾਂ ਅਗੇਂਸਟ ਲਿਖ ਰਹੇ ਹਾਂ ਤਾਂ ਆਪਾਂ ਦੋਨੋਂ ਪੁਆਇੰਟਸ ਕੀ ਦੇਵਾਂਗੇ? ਅਗੇਂਸਟ ਦੇਵਾਂਗੇ। ਇਹ ਗੱਲ ਕਲੀਅਰ ਹੈ ਜੀ? ਸੈਂਟਰਲ ਆਈਡੀਆ ਆਫ ਈਚ ਪੈਰਾ ਸ਼ੁੱਡ ਬੀ 1, ਠੀਕ ਆ। ਹੁਣ ਆਪਾਂ ਇਹਨੂੰ ਦੇਖਦੇ ਹਾਂ ਕਿ ਇਹਦੀ ਆਪਾਂ ਇੰਟਰੋ ਕਿਵੇਂ ਲਿਖੀਏ। ਤਾਂ ਆਪਣੇ ਕੋਲ ਇੰਟਰੋ ਦੇ ਵਿੱਚ ਤੁਹਾਨੂੰ ਪਤਾ ਆਪਾਂ ਪੈਰਾਫਰੇਜ਼ਿੰਗ ਕਰਦੇ ਹਾਂ। ਪੈਰਾਫਰੇਜ਼ਿੰਗ ਕਰਨ ਦਾ ਮਤਲਬ ਆਪਾਂ ਪਿਛਲੇ ਕਲਾਸ ਦੇ ਵਿੱਚ ਵੀ ਕੀਤਾ ਸੀ ਵੀ ਜਿਹੜੀ ਵੀ ਸਟੇਟਮੈਂਟ ਦਿੱਤੀ ਆ ਆਪਣੇ ਸ਼ਬਦਾਂ 'ਚ ਲਿਖੋ ਉਹਨੂੰ, ਹੈ ਨਾ। ਤੁਹਾਨੂੰ ਜੋ ਉਹਨਾਂ ਨੇ ਸਟੇਟਮੈਂਟ ਦਿੱਤੀ ਤੁਸੀਂ ਉਹਨੂੰ ਪੜ੍ਹ ਕੇ ਜੋ ਅੰਦਾਜ਼ਾ ਲਗਾਇਆ, ਜੋ ਤੁਹਾਨੂੰ ਸਮਝ ਲੱਗਿਆ, ਉਹ ਗੱਲ ਨੂੰ ਆਪਾਂ ਆਪਦੇ ਸ਼ਬਦਾਂ 'ਚ ਲਿਖ ਦੇਣਾ, ਉਹਨੂੰ ਕੀ ਕਹਿ ਦਿੰਦੇ ਆਪਾਂ? ਪੈਰਾਫਰੇਜ਼ਿੰਗ ਕਰਨਾ। ਕੁਛ ਲੋਕ ਜਿਹੜੇ ਹੈਗੇ ਆ ਇੱਥੇ ਇੱਕ ਜਰਨਲ ਸਟੇਟਮੈਂਟ ਦਿੰਦੇ ਆ, ਪਰ ਐਕਡੈਮਿਕ ਵਾਲੇ ਬੱਚੇ, ਹੈ ਨਾ, ਮੈਂ ਉਹਨਾਂ ਨੂੰ ਰਿਕਮੈਂਡ ਨਹੀਂ ਕਰੂੰਗੀ ਕਿ ਜਰਨਲ ਸਟੇਟਮੈਂਟ ਦੇਣ, ਕਿਉਂਕਿ ਮੈਜੋਰਿਟੀ ਆਫ ਕੇਸਿਸ ਦੇ ਵਿੱਚ ਤੁਸੀਂ ਜਰਨਲ ਸਟੇਟਮੈਂਟ ਰੱਟ ਲੈਣੀ ਆ, ਹੈ ਨਾ। ਇਨਵਾਇਰਮੈਂਟ ਨਾਲ ਰਿਲੇਟਡ ਰੱਟ ਲਓ ਜੀ, ਜਿਹੜਾ ਵੀ ਟੋਪਿਕ ਹੈਗਾ ਟੈਕਨੋਲੋਜੀ ਨਾਲ ਰਿਲੇਟਡ ਰੱਟ ਲਓ, ਪਰ ਉਹਨਾਂ ਨੂੰ ਪਤਾ ਲੱਗ ਜੂਗਾ ਦੈਟ ਦਿਸ ਲਾਈਨ ਇਜ਼ ਗ੍ਰੈਂਡ। ਤਾਂ ਤੁਸੀਂ ਪਹਿਲਾ ਇੰਪ੍ਰੈਸ਼ਨ ਐਗਜ਼ਾਮਿਨਰ 'ਤੇ ਇਹ ਤਾਂ ਬਿਲਕੁਲ ਨਹੀਂ ਪਾਉਣਾ ਹੈਗਾ ਵੀ ਮੈਂ ਯਾਦ ਕਰਕੇ ਬੈਠੀ ਹਾਂ ਪੇਪਰ 'ਚ ਕੁਛ, ਠੀਕ ਹੈ। ਤਾਂ ਜਰਨਲ ਲਾਈਨ ਦੇਣ ਦੀ ਬਜਾਏ ਤੁਸੀਂ ਜਰਨਲੀ ਕੀ ਕਰ ਸਕਦੇ ਹੈਗੇ ਹੋ? ਪੈਰਾਫਰੇਜ਼ਿੰਗ ਤੋਂ ਸਟਾਰਟ ਕਰ ਸਕਦੇ ਹੋ। ਜੇ ਤੁਹਾਡੀ ਇੰਗਲਿਸ਼ ਬਹੁਤ ਹੀ ਵਧੀਆ ਆ, ਯੂ ਕੈਨ ਮੇਕ ਅ ਲਾਈਨ ਆਫ ਯੋਰ ਓਨ, ਦੈਨ ਯੂ ਕੈਨ ਗੋ ਵਿਦ ਦੈਟ। ਓਕੇ, ਸੋ ਆਪਣੇ ਕੋਲ ਕੁਐਸਚਨ ਕੀ ਹੈਗਾ? ਜੈਂਡਰ ਡਿਸਕ੍ਰਿਮੀਨੇਸ਼ਨ ਹੈਜ਼ ਬੀਨ ਕੰਪਲੀਟਲੀ ਐਲੀਮੀਨੇਟਡ ਇਨ ਦਿਸ ਮਾਡਰਨ ਵਰਲਡ, ਡੂ ਯੂ ਅਗਰੀ ਔਰ ਡਿਸਐਗਰੀ? ਤਾਂ ਹੁਣ ਇੱਥੇ ਮੈਂ ਪਾਰਸ਼ਲ ਐਗਰੀਮੈਂਟ 'ਚ ਵੀ ਜਾਊਂਗੀ, ਕੰਪਲੀਟਲੀ ਐਗਰੀ 'ਚ ਵੀ ਜਾਊਂਗੀ, ਕੰਪਲੀਟਲੀ ਡਿਸਐਗਰੀ 'ਚ ਵੀ ਜਾਊਂਗੀ। ਤਾਂ ਹੁਣ ਦੇਖੋ, ਮੈਂ ਕਿਹਾ ਵੀ ਇਟ ਇਜ਼ ਬਿਲੀਵਡ, ਇਹ ਮੰਨਿਆ ਜਾਂਦਾ ਆ। ਬਿਲੀਵਡ ਵਰਬਸ ਥਰਡ ਫਾਰਮ ਪੈਸਿਵ ਹੋ ਗਿਆ, ਇਹ ਮੰਨਿਆ ਜਾਂਦਾ ਕੀ ਮੰਨੇ? ਜਿਵੇਂ ਤੁਹਾਨੂੰ ਐਸੇ ਦੇ ਵਿੱਚ ਉਹਨਾਂ ਨੇ ਕਹਿਤਾ ਸਮ ਪੀਪਲ ਬਿਲੀਵ ਦੈਟ ਔਰ ਸਮ ਪੀਪਲ ਸੇ ਦਿਸ, ਤਾਂ ਤੁਸੀਂ ਕੀ ਕਹਿ ਸਕਦੇ ਹੋ? ਇਟ ਇਜ਼ ਬਿਲੀਵਡ। ਬਾਏ ਸਮ ਲਿਖਣਾ ਤੁਹਾਡੀ ਚੋਇਸ ਹੈ। ਜੇ ਤੁਸੀਂ ਇਟ ਇਜ਼ ਬਿਲੀਵਡ ਲਿਖ ਰਹੇ ਹੋ, ਉਹ ਕੀ ਹੋ ਗਿਆ? ਵਰਬ ਦੀ ਥਰਡ ਫਾਰਮ ਯੂਜ ਕਰ ਲਈ, ਪੈਸਿਵ ਹੋ ਗਿਆ, ਠੀਕ ਹੈ। ਤਾਂ ਆਪਾਂ ਕੀ ਕੀਤਾ? ਸਿੰਪਲੀ ਪੈਸਿਵ ਬਣਾਤਾ। ਤਾਂ ਉਹ ਕੀ ਕਹਿੰਦੇ? ਇਟ ਇਜ਼ ਬਿਲੀਵਡ ਦੈਟ ਡਿਸਕ੍ਰਿਮੀਨੇਟਿੰਗ ਪੀਪਲ, ਡਿਸਕ੍ਰਿਮੀਨੇਸ਼ਨ ਤੋਂ ਦੇਖੋ ਵਰਡ ਬਣਿਆ ਆਪਣੇ ਕੋਲ ਡਿਸਕ੍ਰਿਮੀਨੇਟਿੰਗ, ਠੀਕ ਹੈ। ਉਹ ਕੀ ਕਹਿੰਦੇ? ਹੁਣ ਦੇਖੋ ਰਾਜੇ, ਇਹਦੇ ਤੋਂ ਤੁਸੀਂ ਡਿਸਕ੍ਰਿਮੀਨੇਟਿੰਗ ਬਣਾਇਆ ਆ, ਆਹ ਤੁਹਾਡੀ ਵਕੈਬ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਆਪਣੇ ਫਸਟ ਐਸੇ ਜਦੋਂ ਆਪਾਂ ਡਿਸਕਸ ਕਰ ਰਹੇ ਸੀ ਕਿ ਤੁਹਾਨੂੰ ਰੱਟੇ ਹੋਏ ਸ਼ਬਦਾਂ ਦੇ ਨੰਬਰ ਨਹੀਂ ਮਿਲਣਗੇ, ਤੁਹਾਨੂੰ ਟੋਪਿਕ ਰਿਲੇਟਡ ਵਕੈਬ ਦੇ ਨੰਬਰ ਮਿਲਣਗੇ, ਠੀਕ ਹੈ। ਜੇ ਤੁਸੀਂ ਇੱਥੇ ਲਿਖ ਦਿੰਦੇ ਇਨ ਦਿਸ ਕੰਟੈਂਪਰੇਰੀ ਸੁਸਾਇਟੀ, ਮੰਨ ਲਓ, ਹੈ ਨਾ, ਇੱਥੇ ਕਿਹਾ ਇਨ ਦਿਸ ਕੰਟੈਂਪਰੇਰੀ ਸੁਸਾਇਟੀ ਇਟ ਇਜ਼ ਬਿਲੀਵਡ ਦੈਟ, ਤਾਂ ਇਨ ਦਿਸ ਕੰਟੈਂਪਰੇਰੀ ਸੁਸਾਇਟੀ ਦੇ ਤੁਹਾਨੂੰ ਮਾਰਕਸ ਨਹੀਂ ਹੈਗੇ। ਕਿਉਂ? ਕਿਉਂਕਿ ਉਹ ਇਰਰੈਲੇਵੈਂਟ ਵਕੈਬ ਆ। ਆਪਾਂ ਨੂੰ ਕਿਹੜੀ ਵਕੈਬ ਦੇ ਮਾਰਕਸ ਮਿਲਨੇ ਆ? ਜਿਹੜੀ ਟੋਪਿਕ ਰੈਲੇਵੈਂਟ ਹੈ। ਤਾਂ ਡਿਸਕ੍ਰਿਮੀਨੇਸ਼ਨ ਨੂੰ ਆਪਾਂ ਡਿਸਕ੍ਰਿਮੀਨੇਟਿੰਗ ਲਿਖਿਆ ਆ,
ਇਹ ਤੁਹਾਡੀ ਵਕੈਬ ਆ ਠੀਕ ਹੈ ਜੀ ਉਹ ਕੀ ਕਹਿੰਦੇ ਇਟ ਇਜ਼ ਬਲੀਵ ਦੈਟ ਡਿਸਕ੍ਰਿਮੀਨੇਟਿੰਗ ਪੀਪਲ ਔਨ ਦਾ ਬੇਸਿਸ ਆਫ ਦੇਅਰ ਜੈਂਡਰ ਇਜ਼ ਅ ਥਿੰਗ ਆਫ ਪਾਸਟ ਤਾਂ ਉਹ ਕੀ ਹੈਗੀ ਆ ਪੁਰਾਣੇ ਜ਼ਮਾਨੇ ਦੀ ਗੱਲ ਹੋ ਗਈ ਆ ਅੱਜ ਕੱਲ੍ਹ ਠੀਕ ਹੈ ਆਈ ਕੰਪਲੀਟਲੀ ਦੇਖੋ ਰਾਜੇ ਜਿਹੜਾ ਕੰਪਲੀਟਲੀ ਵਾਲਾ ਸੀ ਤਾਂ ਕੰਪਲੀਟਲੀ ਦੇ ਵਿੱਚ ਤੁਸੀਂ ਅਗਰੀ ਲਿਖੋਗੇ ਜਾਂ ਡਿਸਅਗਰੀ ਲਿਖੋਗੇ ਜੇ ਤਾਂ ਤੁਸੀਂ ਸਹਿਮਤ ਹੋ ਤਾਂ ਤੁਸੀਂ ਕੀ ਕਹਿਤਾ ਆਈ ਕੰਪਲੀਟਲੀ ਅਗਰੀ ਵਿਦ ਦਿਸ ਸਟੇਟਮੈਂਟ ਜੇ ਤੁਸੀਂ ਅਸਹਿਮਤ ਹੋ ਤਾਂ ਤੁਸੀਂ ਕੀ ਕਹਿਤਾ ਆਈ ਕੰਪਲੀਟਲੀ ਡਿਸਅਗਰੀ ਵਿਦ ਦਿਸ ਸਟੇਟਮੈਂਟ ਠੀਕ ਹੈ ਹੁਣ ਦੇਖੋ ਪਾਰਸ਼ੀਅਲ ਅਗਰੀਮੈਂਟ ਕਰਨ ਦਾ ਕੀ ਤਰੀਕਾ ਹੋ ਗਿਆ ਉਹ ਕਹਿੰਦੇ ਇਟ ਇਜ਼ ਬਲੀਵ ਦੈਟ ਡਿਸਕ੍ਰਿਮੀਨੇਟਿੰਗ ਪੀਪਲ ਪਹਿਲੀ ਲਾਈਨ ਆਪਾਂ ਸੇਮ ਲਿਖ ਲਈ ਆਈ ਪਾਰਸ਼ਲੀ ਅਗਰੀ ਔਰ ਡਿਸਅਗਰੀ ਤਾਂ ਇੱਥੇ ਆਪਾਂ ਵਰਡ ਕੀ ਪਾਤਾ ਪਾਰਸ਼ਲੀ ਕੁਛ ਹੱਦ ਤੱਕ ਆਈ ਅਗਰੀ ਵਿਦ ਦਿਸ ਸਟੇਟਮੈਂਟ ਟੂ ਸਮ ਐਕਸਟੈਂਟ ਹੈ ਨਾ ਕੁਛ ਹੱਦ ਤੱਕ ਤਾਂ ਪਾਰਸ਼ਲੀ ਵੀ ਲਿਖ ਸਕਦੇ ਹੋ ਸਮ ਐਕਸਟੈਂਟ ਵੀ ਲਿਖ ਸਕਦੇ ਹੋ ਲਾਰਜ ਐਕਸਟੈਂਟ ਜ਼ਿਆਦਾ ਅਗਰੀ ਕਰ ਰਹੇ ਹੋ ਲਾਰਜ ਐਕਸਟੈਂਟ ਕਰ ਸਕਦੇ ਹੋ ਵਿਦ ਦਾ ਗਿਵਨ ਸਟੇਟਮੈਂਟ ਅਤੇ ਉਸ ਤੋਂ ਬਾਅਦ ਤੁਸੀਂ ਇੱਥੇ ਰੀਜ਼ਨ ਦੇ ਸਕਦੇ ਹੋ ਕਿਉਂ ਠੀਕ ਹੈ ਦੋਨਾਂ ਜੀ ਦੇ ਸਕਦੇ ਹੋ ਉਹਨਾਂ 'ਚ ਕਿਉਂਕਿ ਦੇਖਿਆ ਜਾਵੇ ਤਾਂ ਆਪਣੀਆਂ ਦੋ ਦੋ ਲਾਈਨਾਂ ਬਣੀਆਂ ਇਹਨੂੰ ਥੋੜ੍ਹਾ ਐਕਸਟੈਂਡ ਕਰਨ ਵਾਸਤੇ ਤੁਸੀਂ ਇੱਕ ਇੱਕ ਦਾ ਜਾਂ ਦੋ ਦੋ ਰੀਜ਼ਨ ਆਪਣੀ ਇੰਟਰੋ 'ਚ ਪਾ ਸਕਦੇ ਹੋ ਠੀਕ ਹੈ ਜੀ ਹੁਣ ਆਪਾਂ ਆਉਂਦੇ ਹਾਂ ਆਈ ਹੋਪ ਤੁਹਾਨੂੰ ਇੰਟਰੋ ਕਲੀਅਰ ਹੋ ਗਈ ਹੋਵੇ ਹੈ ਨਾ ਹੁਣ ਆਪਾਂ ਅੱਗੇ ਚੱਲਦੇ ਹਾਂ ਕੰਪਲੀਟਲੀ ਡਿਸਅਗਰੀਮੈਂਟ ਵਾਲੇ 'ਚ ਤਾਂ ਪਹਿਲਾਂ ਆਪਾਂ ਕਿਹਾ ਕਿ ਅਸੀਂ ਕੰਪਲੀਟਲੀ ਡਿਸਅਗਰੀ ਕਰਦੇ ਹਾਂ ਜੀ ਜੈਂਡਰ ਡਿਸਕ੍ਰਿਮੀਨੇਸ਼ਨ ਖਤਮ ਹੋ ਗਈ ਹੈ ਇਸ ਗੱਲ ਨਾਲ ਤਾਂ ਆਪਾਂ ਦੇਖੋ ਆਈ ਕੰਪਲੀਟਲੀ ਡਿਸਅਗਰੀ ਆ ਪਹਿਲੀ ਲਾਈਨ ਸੇਮ ਹੈ ਰਾਜੇ ਹੁਣ ਜਿਹੜਾ ਯੈਲੋ ਕਲਰ ਦੇ ਵਿੱਚ ਹਾਈਲਾਈਟ ਕੀਤਾ ਹੈ ਇਹ ਤੁਹਾਡਾ ਵਿਊ ਹੈ ਅਤੇ ਮੈਂ ਤੁਹਾਨੂੰ ਕਿਹਾ ਸੀ ਤੁਹਾਡੀ ਇੰਟਰੋ ਦੇ ਵਿੱਚ ਤੁਹਾਡਾ ਵਿਊ ਜਿਹੜਾ ਹੈਗਾ ਬਿਲਕੁਲ ਸਾਫ਼ ਦਿਖਣਾ ਚਾਹੀਦਾ ਜੇ ਵਿਊ ਕਲੀਅਰ ਨਹੀਂ ਹੋਇਆ ਟਾਸਕ ਅਚੀਵਮੈਂਟ 'ਚੋਂ ਨੰਬਰ ਗਏ ਠੀਕ ਹੈ ਤਾਂ ਮੈਂ ਕੀ ਕਿਹਾ ਮੈਂ ਕਿਹਾ ਵੀ ਆਈ ਕੰਪਲੀਟਲੀ ਡਿਸਅਗਰੀਮੈਂਟ ਅਗਰੀ ਵਿਦ ਦ ਗਿਵਨ ਸਟੇਟਮੈਂਟ ਐਸ ਵਿਮੈਨ ਵਿਟਨੈਸ ਹੁਣ ਮੈਂ ਤੁਹਾਨੂੰ ਕਿਹਾ ਸੀ ਇੱਥੇ ਤੁਸੀਂ ਕੋਈ ਪੁਆਇੰਟ ਪਾ ਸਕਦੇ ਹੋ ਤਾਂ ਆਪਾਂ ਕੀ ਕਿਹਾ ਵਿਮੈਨ ਜਿਹੜੇ ਹੈਗੇ ਆ ਵਿਟਨੈਸ ਕਰਦੇ ਆ ਬਰੂਟਲ ਕ੍ਰਾਈਮਸ ਤਾਂ ਆਪਾਂ ਦੇਖੋ ਪਹਿਲਾ ਪੁਆਇੰਟ ਮੈਂ ਤੁਹਾਨੂੰ ਸੇਫਟੀ ਦਾ ਪੜਾਇਆ ਸੀ ਕਿ ਵਿਮੈਨ ਸੇਫ ਨਹੀਂ ਹੈਗੀਆਂ ਸੋਸਾਇਟੀ ਦੇ ਵਿੱਚ ਤਾਂ ਉਸੇ ਪੁਆਇੰਟ ਨੂੰ ਮੈਂ ਲਿਖਤਾ ਕਿ ਵਿਮੈਨ ਕੀ ਵਿਟਨੈਸ ਕਰਦੀਆਂ ਨੇ ਬਰੂਟਲ ਕ੍ਰਾਈਮਸ ਐਂਡ ਐਕਸਪੀਰੀਅੰਸ ਡਿਸਕ੍ਰਿਮੀਨੇਸ਼ਨ ਔਨ ਸੈਵਰਲ ਬੇਸਿਸ ਬਹੁਤ ਸਾਰੀ ਜਗ੍ਹਾ ਦੇ ਉੱਤੇ ਹੈ ਨਾ ਵਰਕ ਪਲੇਸ ਦੇ ਉੱਤੇ ਆਪਾਂ ਕਿਹਾ ਸੀ ਡਿਸਕ੍ਰਿਮੀਨੇਸ਼ਨ ਮਹਿਸੂਸ ਕਰ ਰਹੀਆਂ ਨੇ ਵਿਮੈਨ ਤਾਂ ਉਸੇ ਚੀਜ਼ ਨੂੰ ਕੀ ਕਰਤਾ ਆਪਾਂ ਨੇ ਐਕਸਪਲੇਨ ਕਰਤਾ ਠੀਕ ਹੈ ਤਾਂ ਆਪਣੇ ਕੋਲ ਰਾਜੇ ਆਹ ਹੋ ਗਿਆ ਤੁਹਾਡਾ ਕਨੈਕਟਰ ਤੁਸੀਂ ਆਪਣੀ ਰਾਈਟਿੰਗ ਦੇ ਵਿੱਚ ਕਨੈਕਟਰਸ ਐਡ ਕਰਨੇ ਆ ਤੁਹਾਡੇ ਕਨੈਕਟਰਸ ਲੱਭਣੇ ਚਾਹੀਦੇ ਆ ਕਿ ਤੁਸੀਂ ਜੋੜੇ ਹੈਗੇ ਸੈਂਟੈਂਸਿਸ ਸਪੈਸ਼ਲੀ ਅਪ ਟੂ 6.5 ਬੈਂਡਸ ਤੁਹਾਡੇ ਕਨੈਕਟਰ ਹੋਣੇ ਚਾਹੀਦੇ ਆ ਠੀਕ ਹੈ ਉਹ ਕੀ ਕਹਿੰਦੇ ਟੂ ਬਿਗਿਨ ਵਿਦ ਦ ਫਸਟ ਐਂਡ ਫਾਰਮੋਸਟ ਰੀਜ਼ਨ ਵਾਈ ਆਈ ਬਲੀਵ ਜੈਂਡਰ ਇਕੁਐਲਿਟੀ ਹੈਜ਼ ਨਾਟ ਬੀਨ ਐਸਟੈਬਲਿਸ਼ਡ ਪੈਸਿਵ ਯੈਟ ਇਜ਼ ਦਾ ਸੇਫਟੀ ਕੰਸਰਨਸ ਫਾਰ ਦਾ ਵਿਮੈਨ ਮੈਂ ਤੁਹਾਨੂੰ ਕਿਹਾ ਸੀ ਨਾ ਪਲੈਨ ਕਰਨਾ ਐਸੇ ਤਾਂ ਪਲੈਨ ਦੇ ਵਿੱਚ ਆਪਾਂ ਪਹਿਲਾ ਪੁਆਇੰਟ ਲਿਖਿਆ ਸੀ ਸੇਫਟੀ ਤਾਂ ਉਸੇ ਪੁਆਇੰਟ ਨੂੰ ਆਪਾਂ ਕੀ ਲਿਖਤਾ ਕਿ ਉਹਦਾ ਪਹਿਲਾ ਕਾਰਨ ਕੀ ਹੈਗਾ ਸੇਫਟੀ ਕੰਸਰਨ ਹੈਗੇ ਆ ਕਿਹਦੇ ਵਾਸਤੇ ਵਿਮੈਨ ਵਾਸਤੇ ਉਹ ਕਹਿੰਦੇ ਈਵਨ ਇਨ ਦਿਸ ਕੰਟੈਂਪਰੇਰੀ ਸੋਸਾਇਟੀ ਕ੍ਰਾਈਮਸ ਅਗੇਂਸਟ ਦ ਵਿਮੈਨ ਆਰ ਐਸਕਲੇਟਿੰਗ ਦੇਖੋ ਬੱਚੇ ਆਹ ਸ਼ਬਦ ਦੇਖੋ ਐਸਕਲੇਟਿੰਗ ਸ਼ਬਦ ਆਪਾਂ ਉਦੋਂ ਯੂਜ਼ ਕਰਦੇ ਹਾਂ ਜਦੋਂ ਕੋਈ ਮਾੜੀ ਚੀਜ਼ ਕੋਈ ਨੈਗੇਟਿਵ ਚੀਜ਼ ਦੇ ਵਿੱਚ ਵਾਧਾ ਤੁਸੀਂ ਓਬਜ਼ਰਵ ਕਰੋ ਉਹਨੂੰ ਆਪਾਂ ਕਹਿੰਦੇ ਹਾਂ ਐਸਕਲੇਟਿੰਗ ਜਿੱਦਾਂ ਕ੍ਰਾਈਮ ਰੇਟ ਇਜ਼ ਐਸਕਲੇਟਿੰਗ ਰਾਈਟ ਜੇ ਮੈਂ ਐਜੂਕੇਸ਼ਨ ਰੇਟ ਕਹਿਣਾ ਹੋਵੇ ਰੇਟ ਆਫ ਲਿਟਰੇਸੀ ਉਹ ਕਹਿਣਾ ਹੋਵੇ ਫਿਰ ਮੈਂ ਐਸਕਲੇਟਿੰਗ ਨਹੀਂ ਯੂਜ਼ ਕਰੂੰਗੀ ਮੈਂ ਕੀ ਕਹੂੰਗੀ ਰੇਟ ਆਫ ਲਿਟਰੇਸੀ ਇਜ਼ ਐਕਸਲਰੇਟਿੰਗ ਜਿਹੜਾ ਸਾਇੰਸ ਨਹੀਂ ਪੜ੍ਹ ਦਿੰਦੇ ਸੀ ACCC ਵਾਲਾ ਐਕਸਲਰੇਟਿੰਗ ਕਦੋਂ ਪੋਜ਼ਿਟਿਵ ਵੇਲੇ ਐਸਕਲੇਟਿੰਗ ਕਦੋਂ ਨੈਗੇਟਿਵ ਵੇਲੇ ਤਾਂ ਮੈਂ ਕੀ ਕਿਹਾ ਕਿ ਜਿਹੜਾ ਕ੍ਰਾਈਮ ਅਗੇਂਸਟ ਵਿਮੈਨ ਹੈਗਾ ਉਹ ਕੀ ਹੋ ਰਿਹਾ ਐਸਕਲੇਟ ਹੋ ਰਿਹਾ ਰਿਗਾਰਡਲੈਸ ਆਫ ਗਵਰਮੈਂਟਲ ਐਫਰਟਸ ਟੂ ਕੰਟਰੋਲ ਦਾ ਸਿਚੁਏਸ਼ਨ ਤਾਂ ਸਰਕਾਰ ਭਾਵੇਂ ਜਿੰਨੇ ਮਰਜ਼ੀ ਐਫਰਟ ਕਰ ਲਏ ਇਸ ਸਿਚੁਏਸ਼ਨ ਨੂੰ ਕੰਟਰੋਲ ਕਰਨ ਦੇ ਵਿਮੈਨ ਦੇ ਅਗੇਂਸਟ ਕ੍ਰਾਈਮ ਵੱਧ ਰਿਹਾ ਆ ਤਾਂ ਹੁਣ ਦੇਖੋ ਆਹ ਚੀਜ਼ ਹੋ ਗਈ ਹੁਣ ਮੈਂ ਕੀ ਐਗਜ਼ਾਮਪਲ ਦਿੱਤੀ ਜਿੱਦਾਂ ਕਿ ਮੈਰੀਟਲ ਰੇਪ ਹੋ ਗਿਆ ਆਨਰ ਕਿਲਿੰਗ ਹੋ ਗਿਆ ਹੈ ਨਾ ਈਵ ਟੀਜ਼ਿੰਗ ਸ਼ਬਦ ਤੁਸੀਂ ਸੁਣਿਆ ਹੋਣਾ ਵਿਮੈਨ ਸੜਕ 'ਤੇ ਜਾ ਰਹੀਆਂ ਨੇ ਚਾਰ ਲੋਕ ਕਮੈਂਟ ਕਰਕੇ ਗਏ ਹੈਗੇ ਆ ਉਹਨੂੰ ਆਪਾਂ ਕੀ ਕਹਾਂਗੇ ਈਵ ਟੀਜ਼ਿੰਗ ਅਤੇ ਇਹ ਚੀਜ਼ ਆਪਣੀ ਸੋਸਾਇਟੀ ਦੇ ਵਿੱਚ ਦਿਨ ਬ ਦਿਨ ਵੱਧ ਰਹੀ ਹੈ ਨਾ ਤਾਂ ਉਸ ਚੀਜ਼ ਨੂੰ ਆਪਾਂ ਕੀ ਕਿਹਾ ਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਵੱਧ ਰਹੀਆਂ ਨੇ ਤੁਸੀਂ ਇਹਦੇ 'ਚ ਇੱਕ ਪੁਆਇੰਟ ਹੋਰ ਨਾਲ ਐਡ ਕਰ ਸਕਦੇ ਹੋ ਦਿਸ ਇਜ਼ ਬਿਕੋਜ਼ ਸਮ ਪੀਪਲ ਬਿਲੀਵ ਵਿਮੈਨ ਆਰ ਇਨਫੀਰੀਅਰ ਦੈਨ ਮੈਨ ਵਿਮੈਨ ਜਿਹੜੀਆਂ ਨੇ ਮੈਨ ਤੋਂ ਸਟੇਟਸ ਦੇ ਵਿੱਚ ਥੱਲੇ ਨੇ ਤਾਂ ਕਰਕੇ ਉਹ ਲੋਕ ਇਹ ਚੀਜ਼ਾਂ ਕਰ ਰਹੇ ਆ ਤਾਂ ਆਪਣੇ ਕੋਲ ਹੋ ਗਿਆ ਡਿਸਅਗਰੀਮੈਂਟ ਆਪਾਂ ਦਿਖਾਤੀ ਡਿਸਕ੍ਰਿਮੀਨੇਸ਼ਨ ਠੀਕ ਹੈ ਨੈਕਸਟ ਪੁਆਇੰਟ 'ਤੇ ਆਉਂਦੇ ਹਾਂ ਆਪਾਂ ਅਡੀਸ਼ਨਲੀ ਦੇਖੋ ਆ ਕੀ ਹੈ ਬੱਚੇ ਤੁਹਾਡਾ ਅਗੇਨ ਕਨੈਕਟਰ ਅਡੀਸ਼ਨਲੀ ਇਸ ਤੋਂ ਇਲਾਵਾ ਹੋਰ ਕੀ ਹੋ ਰਿਹਾ ਆ
women often do not get their share in parental property, है ना। तो हम देखो ये मैं एक कॉम्प्लैक्स सेंटेंस बनाया, मैं भावें कि नाल बनाया, मैं क्या भी ऑल दो द लॉ हैज़ गिवन इक्वल राइट टू गर्ल चाइल्ड एज बॉय, तो कुड़ियों मुंडिया के कुड़ी जो बच चाइल्ड हैगा मुंडे चाइल्ड के जिन्ने ही गवर्नमेंट ने की दिते आ राइट दिते है गे, फिर भी की हो रहा है मैनी फैमिलीज डू नॉट फॉलो द लॉ एंड कंसीडर बॉयज देयर एज। उस तो बाद कहते एग्जाम्पल दी, देखो राजे आ फॉर एग्जाम्पल की है तुहाडा कनैक्टर है, तुसीं इहनूं इदां भी लिख सकदे। फॉर एग्जाम्पल इंडियन फैमिलीज, मैं की कीता सबजैक्ट नूं पहलां चक्किया, सबजैक्ट तो बाद कॉमा लाउणा, फॉर एग्जाम्पल कॉमा, तो उस तो बाद आपां सेंटेंस कंप्लीट कर देना। तो आपां एग्जाम्पल दित्ती सी कि इंडियन फैमिलीज की करदियां ने बॉयज़ नूं जिहड़ी हैगी आ अपनी ज़्यादा इनकम दिंदियां ने एज कंपेयर टू गर्ल्स, ठीक है जी। उस तो बाद अगे मूव करदे आ, सैकेंड पैराग्राफ की कह रहे हैं आपां फरदर मोर, मतलब आपां होर जानकारी इहदे च ऐड करनी है ना। तुसीं मैनूं कमेंट सैक्शन च दस्सिओ कि फरदर मोर ते मोर ओवर नूं यूज़ करन च की कोई डिफरेंस हैगा, जे हैगा तां की है, जे नहीं है तो क्यों नहीं है, ठीक है। सो फरदर मोर आपां यूज़ कीता, ਉਹ ਕਹਿੰਦੇ ਕਿ ਵਿਮੈਨ ਫੇਸ ਕਰਦੀਆਂ ਡਿਸਕ੍ਰਿਮੀਨੇਸ਼ਨ ਆਪਣੇ ਵਰਕ ਪਲੇਸ ਦੇ ਉੱਤੇ, ਅਤੇ ਆਹੀ ਪੁਆਇੰਟ ਆਪਾਂ ਕਾਹਦੇ ਨਾਲ ਜੋੜਿਆ ਸੀ, ਸੈਲਰੀ ਕਰਕੇ, ਹੈ ਨਾ। ਤਾਂ ਮੈਂ ਕਿਹਾ ਵੀ ਬਹੁਤ ਸਾਰੇ ਨੇਸ਼ਨ ਦੇ ਵਿੱਚ ਵਿਮੈਨ ਦੀ ਜਿਹੜੀ ਸੈਲਰੀ ਆ ਉਹ ਮੈਨ ਦੇ ਨਾਲੋਂ ਘੱਟ ਆ, ਭਾਵਾਂ ਕਿ ਉਹ ਸੇਮ ਕੰਮ ਕਰਨ ਮੈਨ ਦੇ ਜਿੰਨਾ ਹੀ। ਤਾਂ ਹੁਣ ਜਿਵੇਂ ਆਪ ਕੰਮ ਫੜੋ ਰਾਜੇ, ਦ ਰੀਜ਼ਨ ਬਿਹਾਈਂਡ ਦਿਸ ਡਿਸਪੈਰਿਟੀ ਬੱਚੇ ਡਿਸਕ੍ਰਿਮੀਨੇਸ਼ਨ ਦਾ ਸਿਨੋਨਿਮ ਹੈ, ਠੀਕ ਹੈ। ਤਾਂ ਮੈਂ ਕਿਹਾ ਵੀ ਇਸ ਡਿਸਪੈਰਿਟੀ ਦਾ ਕਾਰਨ ਕੀ ਹੈਗਾ, ਪ੍ਰੈਜੁਡਾਈਜ਼ਡ ਵਿਊ। ਓਕੇ, ਹੁਣ ਆਪਾਂ ਵਰਡ ਸਿੱਖਦੇ ਹਾਂ ਪ੍ਰੈਜੁਡਾਈਜ਼, PREJUDIC। ਪ੍ਰੈਜੁਡਾਈਜ਼ ਵਿਊ ਤੁਹਾਡਾ ਉਹ ਵਾਲਾ ਵਿਊ ਹੁੰਦਾ ਜਿਹਨੂੰ ਤੁਸੀਂ ਰੀਜ਼ਨ ਨਹੀਂ ਕਰ ਸਕਦੇ, ਤੁਹਾਡੇ ਦਿਮਾਗ 'ਚ ਪਾ ਦਿੱਤਾ ਗਿਆ। ਜਿੱਦਾਂ ਆਪਾਂ ਕਹੀਏ ਸੈਟਰਡੇ ਨੂੰ ਸਿਰ ਨਹੀਂ ਧੋਣਾ, ਹੈ ਨਾ। ਬਹੁਤ ਸਾਰੀਆਂ ਸਪੈਸ਼ਲੀ ਪੰਜਾਬੀ ਫੈਮਿਲੀਜ਼ ਦੇ ਵਿੱਚ ਇਹ ਚੀਜ਼ ਹੋਣੀ ਆ ਕਿ ਤੁਸੀਂ ਘਰਦਿਆਂ ਤੋਂ ਸੁਣਿਆ ਹੋਣਾ ਵੀ ਸ਼ਾਮ ਨੂੰ ਨੇਲ ਨਹੀਂ ਕੱਟਣੇ ਜੀ, ਸ਼ਨੀਵਾਰ ਨੂੰ ਸਿਰ ਨਹੀਂ ਧੋਣਾ ਜੀ, ਨੰਗੇ ਸਿਰ ਕਿਤੇ ਜਾਣਾ ਨਹੀਂ ਹੈਗਾ। ਤਾਂ ਇਹ ਸਾਰੇ ਕੀ ਨੇ, ਇਹ ਉਹ ਵਿਊਜ਼ ਨੇ। ਜੇ ਮੈਂ ਤੁਹਾਨੂੰ ਰੀਜ਼ਨ ਪੁੱਛਾਂ, ਹੈ ਨਾ, ਕਿ ਸੈਟਰਡੇ ਸਿਰ ਕਿਉਂ ਨਹੀਂ ਧੋਣਾ, ਤੁਸੀਂ ਕਹਿਣਾ ਮਾੜਾ ਹੁੰਦਾ, ਕਿਉਂ ਮਾੜਾ ਹੁੰਦਾ, ਯੂ ਕਾਂਟ ਐਕਸਪਲੇਨ ਦਿਸ, ਹੈ ਨਾ। ਸ਼ਾਮ ਨੂੰ ਨੇਲ ਨਹੀਂ ਕੱਟਣੇ, ਕਿਉਂ ਨਹੀਂ ਕੱਟਣੇ, ਮਾੜਾ ਹੁੰਦਾ, ਕਿਉਂ ਮਾੜਾ ਹੁੰਦਾ, ਦੌੜ ਨੂੰ। ਸੋ ਉਹ ਵਾਲੇ ਵਿਊਜ਼ ਜਿਨ੍ਹਾਂ ਨੂੰ ਤੁਸੀਂ ਰੀਜ਼ਨ ਨਹੀਂ ਕਰ ਸਕਦੇ, ਤੁਹਾਡੇ ਦਿਮਾਗ 'ਚ ਪਾ ਦਿੱਤੇ ਗਏ ਆ, ਉਹਨਾਂ ਨੂੰ ਆਪਾਂ ਕੀ ਕਹਿ ਦਿੰਦੇ ਹਾਂ, ਪ੍ਰੈਜੁਡਾਈਜ਼ਡ ਵਿਊਜ਼। ਪ੍ਰੀ ਕੰਸੀਵਡ ਓਪੀਨੀਅਨਸ, ਜਿਹੜੀਆਂ ਕਿਸੇ ਦੀਆਂ ਓਪੀਨੀਅਨ ਸੀ ਤੁਸੀਂ ਸੁਣੀਆਂ ਅਤੇ ਮੰਨ ਲਈਆਂ, ਤਾਂ ਉਹ ਕੀ ਹੋ ਗਿਆ ਆਪਣੇ ਪ੍ਰੈਜੁਡਾਈਜ਼ਡ ਵਿਊਜ਼। ਤਾਂ ਆਪਾਂ ਕੀ ਕਹਿ ਰਹੇ ਆ, ਉਹ ਕਹਿੰਦੇ ਕਿ ਇੰਪਲੋਇਰਸ ਦਾ ਵਿਊ ਹੈਗਾ, ਕੀ ਵਿਊ ਹੈਗਾ, ਕਿ ਵਿਮੈਨ ਇਨਫੀਰੀਅਰ ਹੈਗੀਆਂ ਮੈਨ ਤੋਂ, ਵਿਮੈਨ ਮੈਨ ਜਿੰਨੀਆਂ ਕੰਪੈਟੇਬਲ ਨਹੀਂ ਆ, ਕੇਪੇਬਲ ਨਹੀਂ ਆ, ਇਹ ਕੀ ਉਹਨਾਂ ਦਾ ਮਾਇੰਡ ਸੈੱਟ ਆ। ਤਾਂ ਉਹ ਕਿਹੜਾ ਵਿਊ ਹੋ ਗਿਆ, ਪ੍ਰੈਜੁਡਾਈਜ਼ਡ ਵਿਊ। ਤਾਂ ਹੁਣ ਦੇਖੋ ਰਾਜੇ, ਕਨੈਕਟਰ ਆਇਆ ਆਪਣੇ ਕੋਲ, ਹੈਂਸ ਦੇ ਡਿਜ਼ਰਵ ਲੈਸ ਮਨੀ ਐਂਡ ਰਿਸਪੈਕਟ। ਤਾਂ ਜਿਹੜੇ ਮੇਲ ਇੰਪਲੋਇਰਸ ਨੇ ਉਹਨਾਂ ਦੇ ਦਿਮਾਗ 'ਚ ਇਹ ਗੱਲ ਫਿੱਟ ਹੋ ਗਈ ਹੈ ਕਿ ਵਿਮੈਨ ਇਨਫੀਰੀਅਰ ਹੈ ਜੀ ਮੈਨ ਨਾਲੋਂ, ਅਤੇ ਉਹ ਜਿਹੜੀਆਂ ਹੈਗੀਆਂ ਸਿਮਿਲਰ ਸੈਲਰੀਜ਼ ਕੀ ਹੈਗਾ, ਡਿਜ਼ਰਵ ਨਹੀਂ ਕਰਦੀਆਂ। ਹੁਣ ਦੇਖੋ ਰਾਜੇ, ਔਨ ਟਾਪ ਆਫ ਇਟ, ਇਹ ਵੀ ਕਨੈਕਟਰ ਹੈ। ਇਹ ਕਨੈਕਟਰ ਬੇਸਿਕਲੀ ਆਪਾਂ ਉਦੋਂ ਯੂਜ਼ ਕਰਦੇ ਹਾਂ ਜਦੋਂ ਮੈਂ ਇੱਕ ਮਾੜੀ ਗੱਲ ਲਿਖੀ ਅਤੇ ਸੈਕਿੰਡ ਪੁਆਇੰਟ ਉਸ ਤੋਂ ਵੀ ਮਾੜੀ ਗੱਲ ਹੈ, ਤਾਂ ਆਪਾਂ ਉੱਥੇ ਕੀ ਯੂਜ਼ ਕਰ ਲੈਂਦੇ ਹਾਂ, ਔਨ ਟਾਪ ਆਫ ਇਟ। ਤਾਂ ਮੈਂ ਕਿਹਾ ਵੀ ਔਨ ਟਾਪ ਆਫ ਇਟ ਦੇਅਰ ਆਰ ਸਮ ਜੋਬਸ ਦੈਟ ਆਰ ਜੈਂਡਰ ਸਪੈਸੀਫਿਕ। ਤਾਂ ਮੈਂ ਕਿਹਾ ਵੀ ਇੱਕ ਤਾਂ ਸੈਲਰੀਆਂ ਘੱਟ ਦਿੰਦੇ ਆ, ਅਤੇ ਇਸ ਤੋਂ ਵੀ ਮਾੜੀ ਗੱਲ ਇਹ ਹੈ ਵੀ ਕੁਛ ਨੌਕਰੀਆਂ ਸਿਰਫ ਕੁਛ ਜੈਂਡਰ ਵਾਸਤੇ ਹੀ ਹੈ। ਮੰਨ ਲਓ ਵੀ ਕੋਈ ਨੌਕਰੀ ਸਿਰਫ ਮੇਲ ਵਾਸਤੇ ਹੀ ਆ, ਕੋਈ ਨੌਕਰੀ ਸਿਰਫ ਫੀਮੇਲ ਵਾਸਤੇ ਹੀ ਹੈ। ਰਿਸੈਪਸ਼ਨਿਸਟ ਬਣਨਾ, ਫੀਮੇਲ ਪ੍ਰੈਫਰ ਕੀਤੀ ਜਾਊਗੀ। ਆਰਮੀ ਦੇ ਵਿੱਚ ਜਾਣਾ, ਮੇਲ ਪ੍ਰੈਫਰ ਕੀਤਾ ਜਾਊਗਾ। ਤਾਂ ਇਹ ਕੀ ਹੋ ਰਹੀ ਹੈ, ਡਿਸਕ੍ਰੀਮੀਨੇਸ਼ਨ ਹੋ ਰਹੀ ਹੈ, ਠੀਕ ਹੈ। ਤਾਂ ਹੁਣ ਕੀ ਕਹਿੰਦੇ, ਫੀਲਡਸ ਲਾਈਕ ਪੁਲਿਸ ਫੋਰਸ ਐਂਡ ਡਿਫੈਂਸ ਸਰਵਿਸਿਸ ਪ੍ਰੈਫਰ ਹਾਇਰਿੰਗ ਮੇਲਸ ਰੈਦਰ ਦੈਨ ਫੀਮੇਲਸ ਐਂਡ ਦੇ ਕੰਸੀਡਰ ਫੀਮੇਲ ਫਿਜ਼ੀਕਲੀ ਐਂਡ ਇਮੋਸ਼ਨਲੀ ਵੀਕ। ਇਹ ਗੱਲ ਤਾਂ ਆਪਾਂ ਬਹੁਤ ਸਾਰੀ ਵਾਰ ਸੁਣ ਲਈ ਹੈ, ਹੈ ਨਾ, ਕਿ ਫੀਮੇਲ ਜਿਹੜੀਆਂ ਇਮੋਸ਼ਨਲੀ ਵੀਕ ਹੁੰਦੀਆਂ ਨੇ ਜਾਂ ਫਿਜ਼ੀਕਲੀ ਵੀਕ ਹੁੰਦੀਆਂ ਨੇ, ਤਾਂ ਕਰਕੇ ਉਹਨਾਂ ਨੂੰ ਡਿਫੈਂਸ ਜੋਬ ਨਹੀਂ ਕਰਨੀ ਚਾਹੀਦੀ, ਠੀਕ ਹੈ ਜੀ। ਨੈਕਸਟ ਦੇਖੋ ਰਾਜੇ, ਇਹਦਾ ਕੰਕਲੂਜਨ। ਹੁਣ ਦੇਖੋ ਕੰਕਲੂਜਨ ਦੇ ਵਿੱਚ ਤੁਸੀਂ ਕੀ ਕੰਕਲੂਡ ਕਰਨਾ ਆ, ਕਿ ਹਾਂਜੀ ਜੈਂਡਰ ਡਿਸਕ੍ਰਿਮੀਨੇਸ਼ਨ ਖਤਮ ਨਹੀਂ ਹੋਈ, ਅਤੇ ਮੇਰਾ ਆਪਣਾ ਓਪੀਨੀਅਨ ਆ, ਆਹ ਦੋਨੋਂ ਚੀਜ਼ਾਂ ਮੈਂ ਦੱਸਣੀਆਂ। ਤਾਂ ਮੈਂ ਕੀ ਕਿਹਾ, ਇਨ ਕੰਕਲੂਜਨ ਆਹ ਕੀ ਹੋ ਗਿਆ, ਕਨੈਕਟਰ ਤੁਹਾਡਾ। ਤਾਂ ਮੈਂ ਸਟਾਰਟ ਕੀਤਾ ਆਲਦੋ ਤੋਂ ਬਾਅਦ ਕੌਮਾ ਨੇ ਲਾਉਣਾ, ਆਲਦੋ ਸਮ ਬਿਲੀਵ ਦੈਟ ਜੈਂਡਰ ਇਕੁਐਲਿਟੀ ਹੈਜ਼ ਬੀਨ ਅਕੰਪਲਿਸ਼ਡ, ਕਰ ਲਈ ਗਈ ਹੈ,
इन माई परस्पेक्टिव तो तुहाडा व्यू राजे इत्थे फिर क्लीयर होया। मेरा मनना की है, इन माई परस्पेक्टिव एज अ सोसाइटी वी आर स्टिल फार अवे फ्रॉम एन इगलिटेरियन सोसाइटी बिकॉज वीमेन स्टिल सफर ओइंग टू सैक्सिजम। तो इतने दो वर्ड आए हैं राजे, इगलिटेरियन सोसाइटी, इगलिटेरियन सोसाइटी बच्चे वो वाली सोसाइटी आप कहे जिथे हर इंसान इक्वली ट्रीट किया जाऊगा रिगार्डलैस ऑफ देयर जेंडर, देयर कास्ट, देयर एज। ये कोई भी फैक्टर मायने नहीं रखता, केड़ा फैक्टर मायने रखता, दे आर ह्यूमन्स एंड दे आर केपेबल। सैक्सिजम वर्ड राजे आप जेंडर डिस्पैरिटी के लिए ही यूज़ किया है कि सैक्स के बेसिस से लोगों को करना जज करना। तो ये अपने को फस्ट व्यू क्लीयर होया जिसे आप एक्सप्लेन कर रहे हैं कि मैन तो विमेन इक्वली ट्रीट नहीं किया जाता तो क्यों नहीं किया जाता। तो मेरा पॉइंट की है, मैं कंप्लीटली डिसएग्री कर गई भी हाँ जी असी जी हैगी है जेंडर डिस्क्रिमिनेशन नहीं करते, मैं क्या भी करते हैं जी, ठीक है। एंड आई गेव रीजनस फॉर दैट। ओके, इस तो अगे करना है जी आप कंप्लीटली अग्रीमेंट। तो हूँ अपने ऐसे दे कंप्लीटली अग्री करा जी स्टेटमेंट हैगी है भी हाँ जी जेंडर डिस्क्रिमिनेशन खत्म हो गया मॉडर्न सोसाइटी, ठीक है। तो आप इंट्रोडक्शन की दिती, इट इज़ बिलीव सेम लाइन कि अपनी सोसाइटी के जेंडर के बेसिस से डिस्क्रिमिनेशन खत्म हो गई है, थिंग ऑफ द पास्ट, आई कंप्लीटली अग्री। हूँ देखो राजे फिर तुम आपका ओपीनियन क्लीयर किया है, तो मैं तुम्हें कहा कि इंट्रो के करना अपना ओपीनियन क्लीयर कट देना। तो इतने मैं की क्या, मैं क्या भी आई कंप्लीटली अग्री विद द गिवन स्टेटमेंट एज विमेन इंजॉय इक्वल राइट एंड वर्किंग ऑपरचुनिटी एज मैन। तो हम देखो आप इतने की कह रहे हैं, इक्वल राइट वर्किंग ऑपरचुनिटी। मैं तुम्हें कहा कि आप दो पॉइंट मैनशन कर देंगे, तो एक पॉइंट आप कहता भी इक्वल राइट है विमेन दे मैन दे नहीं, तो दूसरा आप कहता उन्होंने उन्निया ही ऑपरचुनिटीज मिलदिया ने जिन्या मेल्स में मिलती हैं। तो अपना टॉपिक की होया टू बिगिन विद, तुहाडा की हो गया कनेक्टर, बोथ जेंडरस आर इक्वल इन लॉ, द पॉलिसी मेकरस जेड़े लोग की करते हैं पॉलिसीज बनाते हैं वो की करते हैं, हैव गिवन इक्वल राइट्स टू मैन एंड वेमेन इन द सोसाइटी। फॉर एग्जाम्पल राइट टू एजुकेशन, गिविंग अ पब्लिक ओपीनियन। हम देखो राजे आप तीन एग्जाम्पल दतिया, एक एग्जाम्पल दी मैं राइट टू एजुकेशन की, एक एग्जाम्पल दी गिविंग अ पब्लिक ओपीनियन, तो तीजी एग्जाम्पल दी हैगी पनिशमेंट की कि तुम कुछ किया आ पनिशमेंट भी सेम ही है चाहे मैन हो चाहे वेमेन। तो आप रूल ऑफ थ्री कह दें, आप एक पॉइंट के तीन एग्जाम्पल पा दी, तीन नाउन हो सकते हैं वो पूरे का पूरा क्लॉज हो सकता है, वी हैव गिवन थ्री एग्जाम्पल्स इन वन स्टेटमेंट। तो मैं किड़िया एग्जाम्पल देती हाँ, राइट टू एजुकेशन, पब्लिक ओपीनियन, तो पनिशमेंट फॉर अ क्राइम इज सिमिलर फॉर एवरी वन डिस्पाइट देयर जेंडर। कोई जेंडर है तुम कतल करता सबनों सेम पनिशमेंट मिलनी हैगी। नैक्सट देखो मोरओवर, मोरओवर की हो गया बच्चा थोड़े को कनैक्टर। हूँ देखो फॉर एग्जाम्पल आप पहला पाया आ सब्जेक्ट बाद चो पाया आया, तो आप करना सीगा मैं तुम्हें कहा कि भी या तो आप कर सकते हैं सब्जेक्ट पहला कौमा फॉर एग्जाम्पल कौमा दैन रेस्ट ऑफ द स्टेटमेंट, या फिर आप करते हैं कि आप पहला स्टेटमेंट दी फॉर एग्जाम्पल फस्ट से पाया, फॉर इंसटेंस, फॉर एग्जाम्पल, टू एग्जाम्पलीफाई, जोड़ा भी तुम कनैक्टर यूज़ करना है कौमा पाया एंड दैन वी गेव द रेस्ट ऑफ द स्टेटमेंट, ठीक है जी। हम जिदा आप हैल्थ केयर सिस्टम वर्ल्ड वाइड ट्रीट ईच जेंडर विद इक्वल केयर विदाउट बीइंग जेंडर स्पैसिफिक, तो जेंडर स्पैसिफिक नहीं होंगे सारियां की देंगे इक्वल ट्रीटमेंट देंगे। फॉर इंसटेंस हार्ट ट्रांसप्लांट, हार्ट ट्रांसप्लांट करवाना है मैन हो वेमेन हो चाइल्ड हो कोई भी तरह का किसी भी तरह का इंसान है सारियां की हैगा सेम कॉस्ट पेगी फॉर हार्ट ट्रांसप्लांट, राइट, ठीक है जी। उस तो अगे आप मूव करें बीपी टू दे विच, तो हम देखो फरदर मोर जॉब ऑपरचुनिटीज की गल की आप सेम है ने, ठीक है। ये आप क्या कि बंदे की कंपैटिबिलिटी तो केपेबिलिटी जी है वो मायने रखती है, उस परसन का जेंडर मायने नहीं रखता। एग्जाम्पल दिती तुसी मल्टीनैशनल कंपनीज की नाम दे के करना है, नाम दे के कर लो गूगल की टैसला की स्पेस एक्स की कोई भी एक नाम दे के करना है नाम दे के कर लो। वैसे जनरली कहना मल्टीनैशनल कंपनीज सारियां सेम तरह दीआं जॉब्स देंदे ने
ਉਦਾਂ ਵੀ ਕਰ ਸਕਦੇ ਹੋ ਠੀਕ ਹੈ ਨੈਕਸਟ ਪੁਆਇੰਟ ਆਪਣੇ ਕੋਲ ਆਇਆ ਅਪਾਰਟ ਫਰੋਮ ਦੈਟ ਕਨੈਕਟਰ ਇਸ ਤੋਂ ਇਲਾਵਾ ਵਿਮੈਨ ਇਨ ਟੂਡੇਜ਼ ਵਰਲਡ ਆਰ ਮੋਰ ਅਵੇਅਰ ਦੈਨ ਦੇਅਰ ਕਾਊਂਟਰ ਪਾਰਟਸ ਫਰੋਮ ਦਾ ਪ੍ਰੀਵੀਅਸ ਏਰਾ ਤਾਂ ਅੱਜ ਦੀਆਂ ਜਿਹੜੀਆਂ ਔਰਤਾਂ ਹੈਗੀਆਂ ਉਹ ਪੁਰਾਣੇ ਜ਼ਮਾਨੇ ਦੀਆਂ ਔਰਤਾਂ ਨਾਲੋਂ ਜ਼ਿਆਦਾ ਅਵੇਅਰ ਨੇ ਤਾਂ ਕਰਕੇ ਉਹਨਾਂ ਦੇ ਰਾਈਟਸ ਉਹਨਾਂ ਨੂੰ ਪਤਾ ਆ ਅਤੇ ਉਹ ਜਿਹੜੀਆਂ ਚੀਜ਼ਾਂ ਨੇ ਉਹ ਫੋਲੋ ਕਰ ਰਹੀਆਂ ਨੇ ਰਾਈਟ ਤਾਂ ਹੁਣ ਕੀ ਕਿਹਾ ਐਂਡ ਦਿਸ ਨੌਲੇਜ ਹੈਲਪ ਦੈਮ ਟੂ ਗੈਟ ਅ ਰਿਸਪੈਕਟਡ ਪੋਜੀਸ਼ਨ ਇਨ ਦਾ ਸੋਸਾਇਟੀ ਅਗਰ ਉਹਨਾਂ ਨੂੰ ਰਾਈਟਸ ਪਤਾ ਆ ਕਿ ਮੇਰੇ ਨਾਲ ਕੋਈ ਬਦਤਮੀਜ਼ੀ ਨਹੀਂ ਕਰ ਸਕਦਾ ਮੇਰਾ ਕੋਈ ਪਿੱਛਾ ਨਹੀਂ ਕਰ ਸਕਦਾ ਮੇਰੇ 'ਤੇ ਕੋਈ ਕਮੈਂਟ ਪਾਸ ਨਹੀਂ ਕਰ ਸਕਦਾ ਕਿਉਂਕਿ ਮੈਂ ਇਹਦੇ 'ਚ ਪੁਲਿਸ ਦੀ ਹੈਲਪ ਲੈ ਸਕਦੀ ਹਾਂ ਤਾਂ ਉਹ ਕੀ ਕਰਦੀਆਂ ਨੇ ਉਹ ਬੈਟਰ ਪੋਜੀਸ਼ਨ ਜਿਹੜੀਆਂ ਹੈਗੀਆਂ ਸੋਸਾਇਟੀ 'ਚ ਇੰਜੋਏ ਕਰਦੀਆਂ ਤਾਂ ਜਿੱਦਾਂ ਕਿਹਾ ਵੁਮੈਨ ਸੀਕ ਮੋਰ ਲੀਗਲ ਹੈਲਪ ਨਾਓਡੇਜ਼ ਐਂਡ ਯੂਜ਼ ਰਾਈਟ ਪ੍ਰੋਵਾਈਡਡ ਬਾਈ ਲਾਅ ਡਿਊ ਟੂ ਦੇਅਰ ਅਵੇਅਰਨੈਸ ਦਿਸ ਹੈਲਪ ਦੈਮ ਇਨ ਗੈਟਿੰਗ ਅ ਬੈਟਰ ਪਲੇਸ ਇਨ ਦਾ ਸੋਸਾਇਟੀ ਤਾਂ ਉਹਨਾਂ ਦਾ ਪਲੇਸ ਜਿਹੜਾ ਹੈਗਾ ਸੋਸਾਇਟੀ ਦੇ ਵਿੱਚ ਬੈਟਰ ਹੋ ਗਿਆ ਬਿਕੋਜ਼ ਦੇ ਆਰ ਮੋਰ ਅਵੇਅਰ ਦੈਨ ਦਾ ਪੀਪਲ ਆਫ ਦਾ ਪਾਸਟ ਅਤੇ ਇਸੇ ਚੀਜ਼ ਨੂੰ ਮੈਂ ਕੰਕਲੂਡ ਕੀਤਾ ਤਾਂ ਮੈਂ ਕਿਹਾ ਇੱਥੇ ਵੀ ਦੇਖੋ ਰਾਜੇ ਆਈ ਬਿਲੀਵ ਤਾਂ ਅਗੇਨ ਤੁਸੀਂ ਕੀ ਕੀਤਾ ਆਪਣਾ ਓਪੀਨੀਅਨ ਕਲੀਅਰ ਕੀਤਾ ਫੀਮੇਲ ਇਨ ਦਾ ਕੰਟੈਂਪਰਰੀ ਇਰਾ ਇੰਜੋਏ ਬੈਟਰ ਲਾਈਫ ਸਟਾਈਲ ਐਂਡ ਪੋਜੀਸ਼ਨ ਈਕੁਅਲ ਟੂ ਮੇਲ ਸਿੰਸ ਦਾ ਲਾਅ ਹੈਜ਼ ਮੇਡ ਦੈਮ ਈਕੁਅਲ ਟੂ ਮੇਲਸ ਇਨ ਐਵਰੀ ਆਸਪੈਕਟ ਆਫ ਦਾ ਲਾਈਫ ਤਾਂ ਮੈਂ ਕੀ ਕਿਹਾ ਮੈਂ ਕਿਹਾ ਵੀ ਵਿਮੈਨ ਜਿਹੜੀਆਂ ਹੈਗੀਆਂ ਈਕੁਅਲ ਜਿਹੜਾ ਹੈਗਾ ਪੋਜੀਸ਼ਨ ਇੰਜੋਏ ਕਰਦੀਆਂ ਨੇ ਮੇਲਸ ਦੇ ਕਿਉਂਕਿ ਉਹਨਾਂ ਨੇ ਉਹਨਾਂ ਨੂੰ ਲਾਅ ਨੇ ਈਕੁਅਲ ਪੋਜੀਸ਼ਨ ਦਿੱਤੀ ਆ ਠੀਕ ਹੈ ਜੀ ਤਾਂ ਹੁਣ ਆਪਣੇ ਕੋਲ ਥਰਡ ਟਾਈਪ ਰਹਿ ਗਈ ਰਾਜੇ ਪਾਰਸ਼ੀਅਲ ਅਗਰੀਮੈਂਟ BP1 ਦੇ ਵਿੱਚ ਓਪੋਜ਼ਿਟ ਸਾਈਡ BP2 ਦੇ ਵਿੱਚ ਤੁਹਾਡਾ ਆਪਣਾ ਓਪੀਨੀਅਨ ਤਾਂ ਦੇਖਦੇ ਹਾਂ ਸੇਮ ਤਰ੍ਹਾਂ ਦਾ ਬਸ ਇਹਦੇ 'ਚ ਪੈਰਾਗ੍ਰਾਫਿੰਗ ਸੇਮ ਹੈਗੀ ਆ ਬਸ ਥੋੜ੍ਹੇ ਜਿਹੇ ਕਨੈਕਟਰ ਫਰਕ ਹੈਗੇ ਆ ਦੇਖੋ ਇਟ ਇਜ਼ ਬਿਲੀਵਡ ਪਹਿਲੀ ਲਾਈਨ ਸੇਮ ਹੈ ਮੈਂ ਹੁਣ ਇੱਥੇ ਕੀ ਕਿਹਾ ਮੈਂ ਕਿਹਾ ਵੀ ਆਈ ਹਾਊਐਵਰ ਪਾਰਸ਼ਲੀ ਅਗਰੀ ਔਰ ਡਿਸਅਗਰੀ ਵਿਦ ਦਿਸ ਸਟੇਟਮੈਂਟ ਹਾਊਐਵਰ ਅਜੇ ਆਪਸ਼ਨਲ ਹੈ ਤੁਸੀਂ ਸਿੰਪਲੀ ਵੀ ਕਹਿ ਸਕਦੇ ਹੋ ਆਈ ਪਾਰਸ਼ਲੀ ਡਿਸਅਗਰੀ ਵਿਦ ਦਿਸ ਗਿਵਨ ਸਟੇਟਮੈਂਟ ਔਰ ਆਈ ਪਾਰਸ਼ਲੀ ਅਗਰੀ ਵਿਦ ਦਿਸ ਗਿਵਨ ਸਟੇਟਮੈਂਟ ਐਸ ਵਿਮੈਨ ਸਟਿਲ ਐਕਸਪੀਰੀਅੰਸ ਡਿਸਕ੍ਰਿਮੀਨੇਸ਼ਨ ਔਨ ਸੈਵਰਲ ਬੇਸਿਸ ਤਾਂ ਹੁਣ ਤੁਸੀਂ ਮੈਨੂੰ ਦੱਸੋ ਵੀ ਆਹ ਸਟੇਟਮੈਂਟ ਪੜ੍ਹ ਕੇ ਕੀ ਐਗਜ਼ਾਮੀਨਰ ਨੂੰ ਪਤਾ ਲੱਗਿਆ ਵੀ ਮੈਂ BP1 'ਚ ਕੀ ਲਿਖੂੰਗੀ ਅਤੇ BP2 'ਚ ਕੀ ਲਿਖੂੰਗੀ ਹੈ ਨਾ ਮੈਂ ਕਿਹਾ ਵੀ ਵਿਮੈਨ ਸਟਿਲ ਫੇਸ ਕਰਦੀਆਂ ਨੇ ਤਾਂ ਮਤਲਬ BP2 ਦੇ ਵਿੱਚ ਮੈਂ ਕੀ ਕਰੂੰਗੀ ਆਪਦੀ ਸਾਈਡ ਦੇਣੀ ਆ ਤਾਂ ਮੈਂ BP2 'ਚ ਦੱਸੂੰਗੀ ਡਿਸਕ੍ਰਿਮੀਨੇਸ਼ਨ ਹੈਗੀ ਆ BP1 'ਚ ਮੈਂ ਕੀ ਕਰੂੰਗੀ ਮੈਂ ਕਿਹਾ ਵੀ ਕੁਛ ਆਸਪੈਕਟਸ ਦੇ ਵਿੱਚ ਡਿਸਕ੍ਰਿਮੀਨੇਸ਼ਨ ਨਹੀਂ ਹੈਗੀ ਤਾਂ ਕਿੱਦਾਂ ਮੈਂ ਸਟਾਰਟ ਕੀਤਾ ਮੈਂ ਕਿਹਾ ਇਹਨੂੰ ਇੱਦਾਂ ਸਟਾਰਟ ਕਰ ਸਕਦੇ ਹੋ ਬੱਚੇ ਟੂ ਬਿਗਿਨ ਵਿਦ ਦੇ ਨਾਲ ਜਾਂ ਔਨ ਦਾ ਪੋਜ਼ਿਟਿਵ ਸਾਈਡ ਇੱਦਾਂ ਸਟਾਰਟ ਕਰ ਸਕਦੇ ਹੋ ਦਾ ਐਡਵੋਕੇਟਸ ਹੁੰਦਾ ਰਾਜੇ ਕਿਸੇ ਚੀਜ਼ ਦੇ ਹੱਕ 'ਚ ਬੋਲਣ ਵਾਲੇ ਐਡਵੋਕੇਟਸ ਦਾ ਓਪੋਜ਼ਿਟ ਕੀ ਹੋ ਗਿਆ ਓਪੋਨੈਂਟਸ ਠੀਕ ਹੈ ਤਾਂ ਮੈਂ ਕੀ ਕਿਹਾ ਦਾ ਐਡਵੋਕੇਟਸ ਆਫ ਜੈਂਡਰ ਇਕੁਐਲਿਟੀ ਅਸਰਟ ਸੇ ਕਹਿੰਦੇ ਆ ਤਾਂ ਜਿਹੜੇ ਐਡਵੋਕੇਟਸ ਹੈਗੇ ਆ ਜੈਂਡਰ ਇਕੁਐਲਿਟੀ ਦੇ ਉਹ ਕੀ ਕਹਿੰਦੇ ਆ ਬੋਥ ਜੈਂਡਰਸ ਆਰ ਇਕੁਅਲ ਇਨ ਲਾਅ ਤਾਂ ਇੱਥੇ ਮੈਂ ਜੈਂਡਰ ਇਕੁਐਲਿਟੀ ਦੇ ਹੱਕ 'ਚ ਗੱਲ ਕੀਤੀ ਹੈ ਠੀਕ ਹੈ ਐਗਜ਼ਾਮਪਲ ਦੇ ਕੇ ਤਾਂ ਆਪਾਂ ਕੀ ਕਿਹਾ ਦਾ ਪੋਲਿਸੀ ਮੇਕਰਸ ਹੈਵ ਗਿਵਨ ਈਕੁਅਲ ਰਾਈਟ ਟੂ ਮੈਨ ਐਂਡ ਵਿਮੈਨ ਸੇਮ ਪੁਆਇੰਟ ਲਿਖਿਆ ਰਾਜੇ ਜਿਹੜਾ ਆਪਾਂ ਪਹਿਲਾਂ ਲਿਖਿਆ ਸੀ ਕਿ ਮੈਨ ਅਤੇ ਵਿਮੈਨ ਕੋਲ ਸੇਮ ਰਾਈਟ ਹੈਗੇ ਆ ਤਾਂ ਉਹ ਲਾਅ ਦੀਆਂ ਅੱਖਾਂ ਦੇ ਵਿੱਚ ਸੇਮ ਹੈਗੇ ਆ ਅਤੇ ਗਵਰਮੈਂਟਲ ਫੈਸਿਲਿਟੀਜ਼ ਜਿਹੜੀਆਂ ਹੈਗੀਆਂ ਰਿਗਾਰਡਲੈਸ ਆਫ ਜੈਂਡਰ ਹੈ ਹਰ ਕਿਸੇ ਨੂੰ ਸੇਮ ਓਪਰਚੁਨਿਟੀ ਸੇਮ ਫੈਸਿਲਿਟੀ ਮਿਲ ਰਹੀ ਹੈ ਜੈਂਡਰ ਦਾ ਇਹਦੇ ਨਾਲ ਕੁਛ ਲੈਣਾ ਦੇਣਾ ਨਹੀਂ ਆ ਬਸ ਬੱਸਾਂ ਵਾਲੀ ਫਰੀ ਟਿਕਟਸ ਨੂੰ ਛੱਡ ਕੇ ਨੈਕਸਟ ਦੇਖੋ ਆਪਣੇ ਕੋਲ ਆ ਗਿਆ BP2 ਹੁਣ ਆਪਾਂ ਜਿੱਦਾਂ ਤੁਸੀਂ ਸਟਾਰਟ ਕੀਤਾ ਔਨ ਦਾ ਵਨ ਸਾਈਡ ਤਾਂ BP2 ਤੁਸੀਂ ਕਿੱਦਾਂ ਸਟਾਰਟ ਕਰੋਗੇ ਔਨ ਦਾ ਅਦਰ ਸਾਈਡ ਟੂ ਬਿਗਿਨ ਵਿਦ ਸਟਾਰਟ ਕੀਤਾ ਹਾਊਐਵਰ ਤੋਂ ਸਟਾਰਟ ਕਰ ਲਓ ਦੈਟ ਬੀਂਗ ਸੈਡ ਤੋਂ ਸਟਾਰਟ ਕਰ ਲਓ ਠੀਕ ਹੈ ਤਾਂ ਆਪਾਂ ਕੀ ਕਿਹਾ ਟੂ ਬਿਗਿਨ ਵਿਦ ਦਾ ਓਪੋਜ਼ਿਟ ਆਪਾਂ ਕੀ ਕਰਤਾ ਦੈਟ ਬੀਂਗ ਸੈਡ ਜਾਂ ਆਪਾਂ ਕੀ ਯੂਜ਼ ਕਰ ਲਾਂਗੇ ਹਾਊਐਵਰ ਜਾਂ ਫਿਰ ਆਪਾਂ ਕੀ ਯੂਜ਼ ਕਰਾਂਗੇ ਔਨ ਦਾ ਅਦਰ ਸਾਈਡ ਤਾਂ ਇੱਥੇ ਹੁਣ ਮੈਂ ਦੱਸਣਾ ਆ ਡਿਸਕ੍ਰਿਮੀਨੇਸ਼ਨ ਕਿੱਥੇ ਹੋ ਰਿਹਾ ਆ ਜਾਂ ਕਿਉਂ ਹੋ ਰਿਹਾ ਆ ਤਾਂ ਮੈਂ ਡਿਸਕ੍ਰਿਮੀਨੇਸ਼ਨ ਆਪਾਂ ਦੱਸ ਹੀ ਦਿੱਤਾ ਕਿ ਇਸਟੈਬਲਿਸ਼ ਨਹੀਂ ਹੋਈ ਸੇਫਟੀ ਕੰਸਰਨ ਕਰਕੇ ਜਿਹੜਾ ਆਪਾਂ ਪਹਿਲਾ ਪੈਰਾ ਲਿਖਿਆ ਸੀਗਾ ਉਸ ਤੋਂ ਬਾਅਦ ਆਪਾਂ ਕੀ ਲਿਖਿਆ ਜਿਹੜੀ ਹੈਗੀ ਆ ਪੇਰੈਂਟਲ ਪ੍ਰੋਪਰਟੀ ਦੇ ਵਿੱਚ ਵਿਮੈਨ ਦਾ ਹਿੱਸਾ ਨਹੀਂ ਮਿਲਦਾ ਉਹਨਾਂ ਨੂੰ ਅੱਜ ਦੇ ਟਾਈਮ ਦੇ ਵਿੱਚ ਵੀ ਤਾਂ ਹੁਣ ਆਪਾਂ ਕੀ ਕੀਤਾ ਡਿਸਕ੍ਰਿਮੀਨੇਸ਼ਨ ਕਿੱਥੇ ਹੋ ਰਹੀ ਆ 2 ਪੁਆਇੰਟ ਉਹਦੇ ਲਈ ਲਿਖਤੇ ਨੈਕਸਟ ਦੇਖੋ ਕਨਕਲੂਜਨ ਇਨ ਕਨਕਲੂਜਨ ਆਲਦੋ ਸਮ ਹੈਵ ਨੋਬਲ ਪਰਸਪੈਕਟਿਵ ਆਫ ਫੀਮੇਲ ਬੀਇੰਗ ਟ੍ਰੀਟਡ ਇਕੁਅਲੀ ਟੂ ਮੇਲਸ ਤਾਂ ਮੈਂ ਕਿਹਾ ਵੀ ਕਈ ਲੋਕ ਮੰਨਦੇ ਆ ਕਿ ਵਿਮੈਨ ਜਿਹੜੀਆਂ ਹੈਗੀਆਂ ਮਾਡਰਨ ਸੋਸਾਇਟੀ ਦੇ ਵਿੱਚ ਮੇਲ ਦੇ ਇਕੁਅਲੀ ਟ੍ਰੀਟ ਕੀਤੀਆਂ ਜਾਂਦੀਆਂ ਨੇ
ਤੇ ਆਪਾਂ ਆਪਣੀ ਓਪੀਨੀਅਨ ਕੀ ਦਿੱਤੀ, ਮੈਂ ਕੀ ਕਰ ਰਹੀ ਹਾਂ, ਡਿਸਐਗਰੀ ਕਰ ਰਹੀ ਹਾਂ ਇਸ ਦਿੱਤੀ ਹੋਈ ਸਟੇਟਮੈਂਟ ਦੇ ਨਾਲ। ਤਾਂ ਡਿਸਐਗਰੀਮੈਂਟ ਦੇ ਆਪਾਂ ਇੱਥੇ ਤੁਸੀਂ ਪ੍ਰੋਬਲਮ ਜਿਹੜੇ ਹੈਗੇ ਡਿਸਐਗਰੀਮੈਂਟ ਦੇ, ਹੁਣ ਦੇਖੋ ਤੁਹਾਡਾ ਪੁਆਇੰਟ ਕੀ ਆ, ਉਹ ਕਹਿੰਦੇ ਕਿ ਵਿਮੈਨ ਨੂੰ ਇਕੁਅਲ ਪਲੇਸ ਮਿਲੀ ਆ ਸੋਸਾਇਟੀ ਦੇ ਵਿੱਚ ਮੇਲ ਦੇ ਦਿੰਦੀ। ਮੈਂ ਕਿਹਾ ਵੀ ਨਹੀਂ, ਮੈਂ ਤੁਹਾਡੀ ਗੱਲ ਨਾਲ ਅਸਹਿਮਤ ਹਾਂ, ਮੈਂ ਤੁਹਾਡੀ ਗੱਲ ਨੂੰ ਨਹੀਂ ਮੰਨਦੀ, ਜਾਂ ਮੈਂ ਕੁਛ ਹੱਦ ਤੱਕ ਸਹਿਮਤ ਹਾਂ, ਹੈ ਨਾ। ਤਾਂ ਮਤਲਬ ਬਾਕੀ ਕੀ ਆ, ਅਸਹਿਮਤ ਆ। ਤਾਂ ਹੁਣ ਇੱਥੇ ਮੇਰਾ ਮੇਨ ਪੁਆਇੰਟ ਕੀ ਹੋ ਗਿਆ ਕਿ ਮੈਂ ਅਸਹਿਮਤ ਹਾਂ ਇਸ ਗੱਲ ਨਾਲ। ਤਾਂ ਜਿਹੜਾ ਮੇਰਾ ਕੰਕਲੂਜਨ ਹੋਊਗਾ ਉਹਦੇ ਵਿੱਚ, ਜਿਹੜੇ ਦੋ ਪੁਆਇੰਟ ਮੈਂ BP2 'ਚ ਲਿਖਿਆ ਅਸਹਿਮਤੀ ਵਾਲੇ, ਉਹਨਾਂ ਨੂੰ ਮੈਂ ਐਡ ਕਰ ਸਕਦੀ ਹਾਂ ਐਗਜ਼ਾਮਿਨਰ ਦੇ ਉੱਤੇ ਇਹ ਅਸਰ ਪਾਉਣ ਲਈ ਵੀ ਹਾਂ ਇਹ ਉਹ ਸਟੇਟਮੈਂਟ ਹੈ ਜਿਹਦੇ ਨਾਲ ਮੈਂ ਐਗਰੀ ਕਰਦੀ ਹਾਂ। ਜਿੱਦਾਂ ਇਹਨਾਂ ਨੇ ਕੀ ਕਿਹਾ, ਆਪਾਂ ਕਿਹਾ ਆਈ ਡਿਸਐਗਰੀ ਵਿਦ ਦ ਸਟੇਟਮੈਂਟ ਵਿਮੈਨ ਸਟਿਲ ਫੇਸ ਸੈਵਰਲ ਪ੍ਰੋਬਲਮਸ ਇਨ ਦੇਅਰ ਡੇ ਟੂ ਡੇ ਲਾਈਫ ਫਾਰ ਬੀਂਗ ਫੀਮੇਲਸ। ਤਾਂ ਇਹ ਡਿਸਐਗਰੀਮੈਂਟ ਹੋ ਗਿਆ। ਮੈਂ ਕਿਹਾ ਵੀ ਵਿਮੈਨ ਕੀ ਕਰਦੀਆਂ ਨੇ ਵਿਚਾਰੀਆਂ, ਹਲੇ ਵੀ ਸੋਸਾਇਟੀ ਦੇ ਵਿੱਚ ਬਹੁਤ ਜ਼ਿਆਦਾ ਡਿਸਕ੍ਰਿਮੀਨੇਸ਼ਨ ਫੇਸ ਕਰਦੀਆਂ ਨੇ ਆਪਣੀ ਡੇ ਟੂ ਡੇ ਲਾਈਫ ਦੇ ਵਿੱਚ। ਤਾਂ ਆਈ ਹੋਪ ਇਹਦੇ ਨਾਲ ਤੁਹਾਨੂੰ ਅਗਰੀ ਡਿਸਐਗਰੀ ਕੰਪਲੀਟਲੀ ਚਾਹੇ ਪਾਰਸ਼ਲੀ ਤੁਹਾਨੂੰ ਕਲੀਅਰ ਹੋ ਗਿਆ। ਬਸ ਧਿਆਨ 'ਚ ਕੀ ਰੱਖਣਾ ਆ, ਇੰਟਰੋ ਦੇ ਵਿੱਚ ਕੰਕਲੂਜਨ ਦੇ ਵਿੱਚ ਤੁਹਾਡੀ ਓਪੀਨੀਅਨ ਕਲੀਅਰ ਹੋਣੀ ਚਾਹੀਦੀ ਆ ਵੀ ਤੁਸੀਂ ਕੀ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ BP2 ਦੇ ਵਿੱਚ ਰਾਜੇ ਜਿਵੇਂ ਆਹ ਵਾਲਾ ਆ, ਹੈ ਨਾ, ਜਿਹਦੇ 'ਚ ਮੈਂ ਆਪਣੀ ਓਪੀਨੀਅਨ ਦੇਣ ਦੀ ਕੋਸ਼ਿਸ਼ ਕਰ ਰਹੀ ਹਾਂ, ਤਾਂ ਇੱਥੇ ਜਿਹੜਾ ਹੈਗਾ ਜਿਵੇਂ ਆਪਾਂ ਇੱਥੇ ਕਿਹਾ ਦ ਰੀਜ਼ਨ ਵਾਈ ਆਈ ਬਿਲੀਵ, ਤਾਂ ਇੱਥੇ ਵੀ ਤੁਸੀਂ ਕੀ ਕੀਤਾ, BP2 ਦੇ ਵਿੱਚ ਆਪਣੀ ਓਪੀਨੀਅਨ ਨੂੰ ਕਲੀਅਰ ਕਰਤਾ ਵੀ ਮੇਰਾ ਮੰਨਣਾ ਇਹ ਹੈ ਵੀ ਜੈਂਡਰ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ ਅਤੇ ਇਹਦਾ ਕਾਰਨ ਪਹਿਲਾਂ ਆਇਆ ਆਇਆ। ਤਾਂ ਤੁਸੀਂ ਕੀ ਕੀਤਾ, ਯੂ ਹੈਵ ਐਕਸਪਲੇਨਡ ਅਗੇਨ ਯੋਰ ਓਪੀਨੀਅਨ ਇਨ BP2। ਤਾਂ ਆਪਾਂ ਕੰਪਲੀਟਰੀ ਵਾਲੇ 'ਚ ਕਿੱਥੇ ਦਿੱਤਾ, ਇੰਟਰੋ 'ਚ, ਕੰਕਲੂਜਨ 'ਚ। ਪਾਰਸ਼ਲੀ ਵਾਲੇ 'ਚ ਕਿੱਥੇ ਦਿੱਤਾ, ਇੰਟਰੋ ਦੇ ਵਿੱਚ, BP2 ਦੇ ਵਿੱਚ ਅਤੇ ਕੰਕਲੂਜਨ ਦੇ ਵਿੱਚ। ਤਾਂ ਇਹਦੇ ਨਾਲ ਐਗਜ਼ਾਮਿਨਰ ਨੂੰ ਥਰੂ ਆਊਟ ਯੋਰ ਐਸੇ ਫੋਲੋ ਕਰਨਾ ਸੌਖਾ ਹੋ ਗਿਆ ਵੀ ਤੁਸੀਂ ਜਿਹੜਾ ਹੈਗਾ ਕੀ ਕਹਿਣਾ ਚਾਹ ਰਹੇ ਹੋ, ਤੁਹਾਡਾ ਪਰਸਪੈਕਟਿਵ ਕੀ ਹੈ, ਅਤੇ ਉਹ ਪਰਸਪੈਕਟਿਵ ਜਿਹੜਾ ਹੈਗਾ ਉਹਨੂੰ ਕਲੀਅਰ ਹੋ ਗਿਆ ਥਰੂ ਆਊਟ ਯੋਰ ਐਸੇ, ਠੀਕ ਹੈ। ਤਾਂ ਇਸ ਤੋਂ ਇਲਾਵਾ ਰਾਜੇ, ਅਗਰ ਤੁਸੀਂ ਆਫਲਾਈਨ ਕਲਾਸਿਸ ਜੁਆਇਨ ਕਰਨੀਆਂ ਤਾਂ ਤੁਸੀਂ ਮੈਕਸ ਓਵਰਸੀਜ਼ ਦੀਆਂ ਆਫਲਾਈਨ ਕਲਾਸਿਸ ਜੁਆਇਨ ਕਰ ਸਕਦੇ ਹੋ। ਉਹ ਸਟੂਡੈਂਟਸ ਜਿਹੜੇ ਆਫਲਾਈਨ ਕਲਾਸਿਸ ਜੁਆਇਨ ਨਹੀਂ ਕਰ ਸਕਦੇ, ਉਹ ਆਇਲਸ ਦੀਆਂ PTE ਗ੍ਰੈਮਰ ਅਤੇ ਪਰਸਨੈਲਿਟੀ ਡਿਵੈਲਪਮੈਂਟ ਦੀਆਂ ਆਨਲਾਈਨ ਕਲਾਸਿਸ ਵੀ ਜੁਆਇਨ ਕਰ ਸਕਦੇ ਆ। ਇਹਦੇ ਬੈਚਿਸ ਜਿਹੜੇ ਹੈਗੇ ਆ ਨੈਕਸਟ ਮੰਡੇ ਤੋਂ ਸਟਾਰਟ ਹੋਣਗੇ। ਥੈਂਕ ਯੂ।